देखो जदों भाई साहब भाई निज्जर जी शहीद होए सीगे उस वेले आपां एक डिटेल्स जारी कीती सी जिहदे विच इंडियन हाई कमिशनस दे जिहड़े अंबैसडर सी जां कमिशनर सी उन्हां दीयां फोटोआं लाईयां सी ते सानू दुश्मन वल्लों घट ते अपने लोकां वल्लों हीट आई कि यू कांट डू दिस। अच्छा जो हरदीप सिंह निज्जर ਨੂੰ ਸ਼ਹੀਦ ਕੀਤਾ ਸੀਗਾ ਉਹ ਕਹਿੰਦੇ ਤੁਸੀਂ ਇਹ ਸਿੱਖਾਂ ਦੇ ਇੰਡੀਆ ਨਾਲ ਰਿਲੇਸ਼ਨ ਖਰਾਬ ਕਰ ਰਹੇ ਆ ਤੇ ਉਸ ਵੇਲੇ ਸਾਨੂੰ ਪਤਾ ਸੀਗਾ ਕਿਹੜੇ ਕਿਹੜੇ ਬੰਦੇ ਸਰਕਾਰਾਂ ਨੂੰ ਵੀ ਪਤਾ ਸੀ ਇੰਟੈਲ ਸੀਗੀ ਕਿ ਇਹ ਸਾਰਾ ਪਲਾਨ ਕਿੱਥੋਂ ਸ਼ੁਰੂ ਹੋਇਆ। ਅੱਜ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਈਵਨ ਅਮਿਤ ਸ਼ਾਹ ਦਾ ਨਾਮ ਵੀ ਆ ਗਿਆ ਤੇ ਇੰਡੀਅਨ ਹਾਈ ਕਮਿਸ਼ਨਰਸ ਦਾ ਉਹ ਕੱਲੇ ਨਿੱਜਰ ਦੇ ਕੇਸ 'ਚ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਸਾਡੀ ਕੰਟਰੀ ਦੇ ਵਿੱਚ ਐਕਸਟੋਰਸ਼ਨਸ ਹੋ ਰਹੀਆਂ ਆ ਪੈਸੇ ਵਸੂਲੇ ਜਾ ਰਹੇ ਆ ਉਹ ਟੈਰਰ ਹਾਊਸਾਂ ਤੋਂ ਆ ਰਹੇ ਆ ਕੋ ਜਿਹੜੇ ਲੋਕਾਂ ਨੂੰ ਫੋਨ ਕਰਦੇ ਸੀ ਪੈਸੇ ਦੇ ਦਿਓ ਗੈਂਗਾਂ ਦੇ ਨਾਲ ਯੂਜ਼ ਕਰਦੇ ਸੀ ਉਹਦੇ ਵਿੱਚ ਇੰਡੀਅਨ ਹਾਈ ਕਮਿਸ਼ਨ ਡਾਇਰੈਕਟਲੀ ਇਨਵੋਲਵ ਸੀ। ਸੋ ਕਹਿੰਦੇ ਇੰਡੀਅਨ ਕੌਂਸੂਲੇਟ ਆ ਕਿਤੇ ਅੱਜ ਅਸੀਂ ਖੜੇ ਆ ਲੰਡਨ ਵਿੱਚ ਹਰੇਕ ਦੇਸ਼ ਵਿੱਚ ਇੰਡੀਅਨ ਕੌਂਸੂਲੇਟ ਹੁੰਦੇ ਆ 3 ਤੋਂ 4 ਕਿਹੜਾ ਹਾਈ ਕਮਿਸ਼ਨਰ ਆ 2 ਹੋ ਗਏ नहीं ये नेशनल सिक्योरिटी एडवाइजर अच्छा नेशनल सिक्योरिटी एडवाइजर आ अमित शाह हो गए होम मिनिस्टर असैसिनेशन दे विच इन्हां दे नाम एदा अमित शाह दा नाम आया जी पर जेडी एक्सटोर्शन आ जी जेडी होई आ ते निज्जर साहब दा कत्ल होया आ जेड़ा ओके लेट्स डिवाइड इनटू 3 वन केस इज मिस्टर पन्नू जे चनिल गुप्ता दैट्स इन अमेरिका ते ओदे पिछे CC1 CC2 CC3 एजेंट जेडे आ ओ हैगे आ ठीक है ਜਿਹੜੀ ਨਿੱਜਰ ਸਾਹਿਬ ਦੀ ਤਾਂ ਕਤਲ ਹੋ ਗਿਆ ਜੀ ਉਹਦੇ ਵਿੱਚ ਉਹ ਹੋਇਆ ਕੈਨੇਡਾ ਚ ਉਹਦੇ ਵਿੱਚ ਬੰਦੇ ਵੀ ਚਾਰਜ ਕੀਤੇ ਗਏ ਆ ਉਹਦੇ ਵਿੱਚ ਉਹਨਾਂ ਨੇ ਪੂਰਾ ਨੈਟਵਰਕ ਐਕਸਪੋਜ਼ ਕੀਤਾ ਉਹਦੇ ਵਿੱਚ ਵੀ ਕਈ ਬੰਦਿਆਂ ਦੇ ਨਾਮ ਜਿਹੜੇ ਕਿ ਇੰਡੀਅਨ ਹਾਈ ਕਮਿਸ਼ਨ ਤੱਕ ਲੀਡ ਜਾਂਦੀ ਆ ਠੀਕ ਹੈ ਨਾ। ਸੋ ਜਦੋਂ ਆਪਾਂ ਇਹ ਇਸ਼ੂ ਕੀਤੀ ਸੀਗੀਆਂ ਪਿਕਚਰਸ ਆਪਾਂ ਸਿਰਫ ਮਿਸਟਰ ਨਿੱਜਰ ਦੇ ਸੰਦਰਭ ਚ ਕੀਤੀਆਂ ਸੀ ਕੋਟ ਅਨਕੋਟ ਕੈਨੇਡਾ ਓਨਲੀ ਜੀ ਉਦੋਂ ਬਾਅਦ ਅਮਰੀਕਾ ਦੀ ਵੀ ਕੜੀ ਜੁੜ ਗਈ ਠੀਕ ਹੈ ਨਾ। ਪਰ ਤੁਹਾਨੂੰ ਜਦੋਂ ਅਫੀਸ਼ੀਅਲੀ ਗਵਰਨਮੈਂਟ ਨੇ ਨਹੀਂ ਕਿਹਾ ਸੀਗਾ ਕੈਨੇਡਾ ਦੀ ਗਵਰਨਮੈਂਟ ਨੇ ਅਮਰੀਕਾ ਦੀ ਗਵਰਨਮੈਂਟ ਨੇ ਇੰਡੀਆ ਹੈਗਾ ਇਨਵੋਲਵ ਕਿ ਤੁਸੀਂ ਜਦੋਂ ਫੋਟੋਆਂ ਪੋਸਟ ਕੀਤੀਆਂ ਤੁਹਾਨੂੰ ਇਹ ਨਹੀਂ ਸ਼ੰਕਾ ਨਹੀਂ ਆਇਆ ਤੁਹਾਡੇ ਦਿਮਾਗ ਵਿੱਚ ਸ਼ਾਇਦ ਹੋਰ ਕੋਈ ਗੱਲ ਹੋ ਸਕਦੀ ਆ ਤਾਂ ਹੀ ਤਾਂ ਆਪਾਂ ਫੋਟੋਆਂ ਜਾਰੀ ਕੀਤੀਆਂ ਕਿ ਇਹ ਜਿਹੜੇ ਬੰਦਿਆਂ ਨੇ ਕਤਲ ਕੀਤਾ ਇਹ ਤਾਂ ਫੁੱਟ ਸੋਲਜਰ ਆ ਇਹਨਾਂ ਦੇ ਪਿੱਛੇ ਕੌਣ ਬੈਠੇ। ਜਦੋਂ ਨਾ ਤੁਸੀਂ ਕਿਸੇ ਦਾ ਕਤਲ ਹੁੰਦਾ ਪੁਲਿਸ 2 ਗੱਲਾਂ ਇਨਵੈਸਟੀਗੇਟ ਕਰਦੀ ਆ ਉਹ ਘਰ ਵਾਲਿਆਂ ਤੋਂ ਆ ਕੇ ਪੁੱਛਦੀ ਆ ਕਿ ਤੁਹਾਨੂੰ ਕਿਸੇ ਤੇ ਸ਼ੱਕ ਆ ਠੀਕ ਆ फिर वो ये देखती है कि सब तो ज्यादा फायदा किहनू हो सकता जी। सो निज्जर साहब दी केस दा इंडिया उन्होंने टैररिस्ट कह रहा इंडिया कैनेडा दे उत्ते प्रैशर पा रहा कि इन्हां नूं रोको इंडिया वो कहते हैं कि जी अंडर फ्रीडम ऑफ स्पीच वी कांट ये साडी कंट्री दा राइट आ। जदों कैनेडा ने इंडिया नूं कोरा ना कीती इंडिया दे रिलेशन G20 च खत्म खराब हो गए उदों बाद इस करके होया खराब फिर उन्होंने अपने रिसोर्सेज यूज करके निज्जर साहब ਨੂੰ ਕਤਲ ਕਰਵਾਇਆ। ਨਹੀਂ ਪਰ ਕਿਹੜੇ ਰਿਲੇਸ਼ਨ G20 ਵਿੱਚ ਖਰਾਬ ਹੋਏ ਸੀਗੇ ਤੁਹਾਨੂੰ ਲੱਗਦਾ ਇਹ ਚੀਜ਼ ਵੀ ਫੈਕਟਰ ਪਲੇ ਕਰਦੀ ਸੀ ਕਿ ਇਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਕੰਟਰੀ ਤੇ ਉਹਨਾਂ ਦੇ ਸੋਵਰਨ ਸੋਇਲ ਤੇ ਇਹਨਾਂ ਨੇ ਹਮਲਾ ਕੀਤਾ ਕਿਸਮ ਦਾ। ਆਫ ਕੋਰਸ ਤੁਸੀਂ ਆਪਣੇ ਤੁਹਾਡੇ ਘਰ ਤੁਹਾਡਾ ਕੋਈ ਪ੍ਰਾਹੁਣਾ ਆਇਆ ਹੋਵੇ ਤੁਸੀਂ ਕਿਸੇ ਨੂੰ ਸ਼ਰਨ ਦੇ ਦਿਓ ਤੁਸੀਂ ਕਹੋ ਜੀ ਪਿੰਡ ਦੇ ਸਰਪੰਚ ਤੋਂ ਮੈਨੂੰ ਖਤਰਾ ਮੈਂ ਤੁਹਾਡੇ ਘਰ ਆ ਜਾਂਦਾ ਤੁਸੀਂ ਕਹਿੰਦੇ ਕੋਈ ਗੱਲ ਨਹੀਂ ਮੇਰੇ ਘਰ ਰਹਿ ਮੈਂ ਤੈਨੂੰ ਪ੍ਰੋਟੈਕਸ਼ਨ ਦਊਂਗਾ। ਕੋਈ ਬੰਦਾ ਆ ਕੇ ਉਹ ਬਦਮਾਸ਼ ਤੁਹਾਡੇ ਘਰ ਵੜ ਕੇ ਤੁਹਾਡਾ ਜਿਹੜਾ ਹੈਗਾ ਜਿਹਨੂੰ ਤੁਸੀਂ ਪ੍ਰੋਟੈਕਸ਼ਨ ਦਿੱਤੀ ਉਹਨੂੰ ਕਤਲ ਕਰ ਦਿੰਦਾ ਜੀ ਤੇ ਫਿਰ ਤੁਹਾਡੀ ਇੱਜ਼ਤ ਕੀ ਰਹਿ ਗਈ। ਸਹੀ ਗੱਲ ਵਾਟ ਪ੍ਰੋਟੈਕਸ਼ਨ ਹੈਵ ਯੂ ਪ੍ਰੋਵਾਈਡਡ। ਪਰ ਕਿਹੜੀ ਇੰਡੀਅਨ ਗਵਰਨਮੈਂਟ ਆ ਉਹ ਸ਼ੁਰੂਆਤ ਤੋਂ ਕਹਿ ਰਹੀ ਹੈ ਇਸੇ ਨਹੀਂ ਕੀਤਾ ਦੇਖੋ ਜੀ ਇਹ ਤਾਂ ਪੈਟਰਨ ਆ ਉਹਨਾਂ ਨੇ ਇੰਡੀਆ ਦੇ ਵਿੱਚ ਤੁਹਾਡਾ ਜੈਨੋਸਾਈਡ ਕੀਤਾ ਉਹਨਾਂ ਨੇ ਤੁਹਾਡੇ ਇੰਨੇ ਮੁੰਡੇ ਮਾਰਤੇ ਇੰਡੀਅਨ ਸੋਇਲ ਦੇ ਉੱਤੇ ਹੈ ਤੁਹਾਨੂੰ ਲੱਗਦਾ ਕਿ ਉਹ ਬੜੇ ਦੁੱਧ ਧੋਤੇ ਇਨੋਸੈਂਟ ਤੁਸੀਂ ਜੈਨੋਸਾਈਡ ਦੀ ਗੱਲ ਕਰਦੇ ਹੋ ਤੁਸੀਂ ਕਿਹੜੀ ਜੈਨੋਸਾਈਡ ਦੀ ਗੱਲ ਕਰਦੇ ਆ 1984 ਠੀਕ ਹੈ ਨਾ ਜਿਹੜੀ ਪੂਰੀ ਇੰਡੀਆ ਚ ਹੋਈ ਆ ਉਦੋਂ ਬਾਅਦ ਪੰਜਾਬ ਚ ਆਪਰੇਸ਼ਨ ਗੁੱਡ ਰੋਜ਼ ਠੀਕ ਹੈ ਨਾ ਆਪਰੇਸ਼ਨ ਸ਼ਾਂਤੀ ਸੋ ਮੈਨੀ ਤੇ ਤੁਹਾਡੇ ਜਿਹੜੇ ਖਾਲੜਾ ਸਾਹਿਬ ਦੀ ਕਮਿਸ਼ਨ ਰਿਪੋਰਟ ਆ ਏਸ਼ੀਆ ਵੋਚ ਆ ਐਮਨੈਸਟੀ ਇੰਟਰਨੈਸ਼ਨਲ ਉਹ ਕੀ ਕਹਿ ਰਹੀ ਆ। ਨਾਲੇ ਥੋੜੇ ਦਿਨ ਪਹਿਲਾਂ ਨਾ ਆਪਣੇ ਮੈਂ 3-4 ਵੀਡੀਓਜ਼ ਦੇਖੀਆਂ ਇੱਕ ਤਾਂ ਸੀਗਾ ਕਿਹੜਾ ਦੀਪ ਸਿੱਧੂ ਦਾ ਕਿਹੜਾ ਐਸੋਸੀਏਟ ਸੀਗਾ ਉਹ ਸਿੰਘ ਨੂੰ ਮਾਰਿਆ ਗਿਆ 2 ਬੰਦੇ ਆਏ ਮੋਟਰਸਾਈਕਲ ਤੇ ਉਹਨਾਂ ਨੇ ਮਾਰਿਆ ਨਾਲੇ ਸਿੱਧੂ ਮੂਸੇਵਾਲੇ ਦੀਆਂ ਵੀਡੀਓਜ਼ ਦੁਆਰਾ ਪ੍ਰੋਪਾ ਫੋੜੀਆਂ ਆ ਆਪਣੇ ਕਿਹੜੇ ਹੈਗੇ ਆ ਪੁਰਾਣੇ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਕੀ ਸੀ ਉਹਨਾਂ ਦਾ ਚੰਨੀ ਉਹਨਾਂ ਨੇ ਸਟੇਟਮੈਂਟ ਇਸ਼ੂ ਕੀਤੀ ਸੀ ਉਹ ਕਹਿੰਦੇ ਸੀ ਆ ਬਾਹਰ ਦੀਆਂ ਗੱਲਾਂ ਤਾਂ ਆ ਗਈਆਂ ਕੈਨੇਡਾ ਦੀਆਂ ਨਾ ਅਮਰੀਕਨ ਦੀਆਂ ਅਸੀਂ ਚਾਹੁੰਦੇ ਨਹੀਂ ਸਾਡੇ ਰਿਲੇਸ਼ਨ ਖਰਾਬ ਹੋਣ ਪੰਜਾਬੀਆਂ ਦੇ ਉਹਨਾਂ ਨਾਲ
ਹਨਾ। ਤਾਂ ਉਹਨਾਂ ਨੇ ਇਹ ਚੀਜ਼ ਮੈਂਸ਼ਨ ਕੀਤੀ ਸੀ ਕਿ ਇੰਡੀਆ ਦੀ ਏਜੰਸੀਆਂ ਸੀ ਸ਼ੁਰੂਆਤ ਤੋਂ ਕਹਿ ਰਹੀ ਸੀ ਕਾਂਗਰਸ ਪਾਰਟੀ ਦੈਟ ਇਹਨਾਂ ਦਾ ਹੱਥ ਸੀ ਸਿੱਧੂ ਮੂਸੇਵਾਲੇ ਦੇ ਮਰਡਰ ਵਿੱਚ। ਇਹ ਨਾਲੇ ਹੋਰ ਵੀ ਕਿਹੜੇ ਮਰਡਰ ਹੋਏ, ਇਹਨਾਂ ਨੇ ਗੈਂਗ ਆਪਰੇਟਿਵਸ ਯੂਜ਼ ਕੀਤੇ ਸੀਗੇ। ਬਹੁਤ ਕਿਹੜੇ ਬਾਹਰ ਫੈਨ ਹੈਗੇ ਆ, ਫੈਨ ਬੇਸ ਹੈਗਾ ਆ ਆਪਣੇ ਇਹ ਸਿੰਗਰਾਂ ਦਾ, ਨਾਲੇ ਸੈਲੀਬ੍ਰਿਟੀਜ਼ ਦਾ, ਉਹ ਹਜੇ ਤੱਕ ਵੀ ਮੰਨਦੇ ਆ ਜੀ ਗੈਂਗਾਂ ਨੇ ਕੀਤਾ ਆ। ਪਰ ਇਹਦੇ ਵਿੱਚ ਸੱਚਾਈ ਕਿੰਨੀ ਹੈ ਕਿ ਨਹੀਂ, ਇੰਡੀਅਨ ਗਵਰਨਮੈਂਟ ਦਾ ਹੱਥ ਇਹਦੇ ਵਿੱਚ ਹੈਗਾ ਆ। ਏਪੀ ਸਿੱਧੂ ਸਿੰਗਰ ਆ ਨਾ ਜੀ, ਕੈਨੇਡਾ ਦੀ ਗਵਰਨਮੈਂਟ ਨੇ ਅਫੀਸ਼ੀਅਲ ਸਟੇਟਮੈਂਟ ਦਿੱਤੀ ਆ ਏਪੀ ਸਿੱਧੂ ਦੇ ਘਰ ਦੇ ਉੱਤੇ ਗੋਲੀਆਂ ਚਲਾਉਣ ਵਾਲੇ ਇੰਡੀਅਨ ਹਾਈ ਕਮਿਸ਼ਨ ਦੇ ਨਾਲ ਡਾਇਰੈਕਟਲੀ ਕੰਟੈਕਟ ਦੇ ਵਿੱਚ ਪਿਛਲੇ ਮਹੀਨੇ ਹੋਇਆ ਸੀਗਾ। ਹਾਂਜੀ, ਵੀ ਉਹਨਾਂ ਨੇ ਉਹ ਡਾਕੂਮੈਂਟਰੀ ਆ ਜੀ, ਉਹਨਾਂ ਨੇ ਅਫੀਸ਼ੀਅਲੀ ਦਿੱਤੀ ਆ। ਤਾਂ ਜਿਹੜੀ ਇੰਟੈਲ ਕੰਟਰੀਆਂ ਜਿਹੜੇ ਕਹਿੰਦੇ ਨਾ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ। ਜਿਹੜੇ ਸਿੰਗਰ ਆ ਇਹ ਤਾਂ ਪੈਸੇ ਕਰਕੇ ਆ, ਉਹਨਾਂ ਨੇ ਇੰਡੀਆ 'ਚ ਵੀ ਸ਼ੋਅ ਕਰਨੇ, ਇੱਧਰ ਵੀ ਕਰਨੇ ਆ। ਉਹ ਤਾਂ ਕੌਮ ਦੀ, ਪਰ ਸਭ ਤੋਂ ਵੱਡੀ ਗੱਲ ਕੀ ਆ, ਮੈਂ ਇਹ ਵੀ ਕਹਿੰਦਾ ਕਿ ਅਸੀਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦਿੰਦੇ ਕਿ ਤੁਸੀਂ ਨਾ ਬੋਲੋ, ਤੁਹਾਡਾ ਕਾਰੋਬਾਰ ਆ, ਪਰ ਜਿਹੜੇ ਕੌਮ ਦੇ ਖਿਲਾਫ ਭੌਂਕਦੇ ਆ ਉਹ ਗੱਦਾਰ ਨੇ। ਤੁਹਾਨੂੰ ਲੱਗਦਾ ਦਲਜੀਤ ਦੋਸਾਂਝ ਨੇ ਕਿਹੜਾ ਤਿਰੰਗਾ ਚੱਕਿਆ ਸੀ ਪਿਛਲੇ ਹਫ਼ਤੇ, ਪਿਛਲੇ ਹਫ਼ਤੇ ਮਹੀਨੇ ਵਾਲੇ ਥੋੜੇ ਦਿਨਾਂ ਦੀ ਗੱਲ ਆ, ਉਹਨੇ ਤਿਰੰਗਾ ਚੱਕਿਆ ਸਟੇਜ ਤੇ ਦਾ ਨਾ, ਉਹਨੇ ਕੀਤਾ ਦਿੱਲੀ ਵਿੱਚ ਜਾ ਕੇ ਕਨਸਰਟ ਸੀ ਉਹ ਤਾਂ ਮੈਨੂੰ ਲੱਗਦਾ ਦਿੱਲੀ ਵਿੱਚ। ਹੁਣ ਅੱਜ ਅਸੀਂ ਤੇ ਖੜੇ ਆ, ਤੁਸੀਂ ਸਾਰਾ ਤਿਰੰਗਾ ਰੱਖਿਆ ਥੱਲੇ, ਸਾਰੇ ਪੈਰ ਰੱਖਦੇ ਇਹਦੇ ਤੇ। ਹੁਣ ਤੁਹਾਡਾ ਉਹਦੇ ਤੇ ਕੀ ਓਪੀਨੀਅਨ ਹੈ ਦਲਜੀਤ ਦੋਸਾਂਝ ਤੇ? ਉਹਨੇ ਦਾ ਤਿਰੰਗਾ ਚੱਕਿਆ ਉੱਥੇ ਨਾ, ਬੜੀਆਂ ਉਹਨੇ ਪਿਆਰ ਵਾਲੀਆਂ ਮੁਹੱਬਤ ਵਾਲੀਆਂ ਗੱਲਾਂ ਕੀਤੀਆਂ ਜਾ ਕੇ ਸਟੇਜ ਤੇ, ਉਹਦੇ ਤੇ ਤੁਹਾਡੇ ਤੇ ਕੀ ਸੋਚ ਆ? ਦੇਖੋ, ਲੈਟਸ ਬੀ ਵੈਰੀ ਕਲੀਅਰ, ਦਲਜੀਤ ਦੋਸਾਂਝ ਇੱਕ ਸੈਲੈਬ੍ਰਿਟੀ ਹੈ, ਉਹਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦੀ ਗੱਲ ਕਰਦਾ, ਉਹ ਕੋਈ ਸਿੱਖੀ ਦਾ ਅੰਬੈਸਡਰ ਨਹੀਂ, ਨਾ ਉਹ ਕੌਮ ਨੂੰ ਰਿਪਰੈਜ਼ੈਂਟ ਕਰਦਾ। ਇਫ ਯੂ ਕੰਪੇਅਰ ਆਪਣੇ ਜਥੇਦਾਰ ਜਿਹਨਾਂ ਦੀ ਡਿਊਟੀ ਬਣਦੀ, ਉਹ ਤਾਂ ਬੋਲਦੇ ਨਹੀਂ, ਐਸਜੀਪੀਸੀ ਨਹੀਂ ਬੋਲਦੀ। ਹੁਣ ਇੱਕ ਪਾਸੇ ਆਪਣੇ ਉਹ ਬੋਲਦੇ ਕਾਹਦੇ ਨਹੀਂ? ਓਕੇ, ਮੈਂ ਹੁਣ ਦੱਸਦਾ, ਇੱਕ ਇੰਡੀਅਨ ਸੋਲਜਰ ਜਿਹੜਾ ਬਾਰਡਰ ਦੇ ਉੱਤੇ ਇਸ ਤਿਰੰਗੇ ਲਈ ਗੋਲੀ ਖਾ ਰਿਹਾ ਹਨਾ, 1 ਮਿੰਟ ਲਈ, ਦੂਜੇ ਪਾਸੇ ਸਾਡਾ ਜੈਨੋਸਾਈਡ ਹੋਇਆ। ਹੁਣ ਜਿਹੜੇ ਬੰਦੇ ਆ, ਚਲੋ ਮੈਂ ਕੌਮ ਨੂੰ ਵੀ ਬਾਹਰ ਕੱਢ ਦਿੰਦਾ, ਮੈਜੋਰਿਟੀ ਜਿਹੜੇ ਆਰਮੀ ਵਾਲੇ ਆ ਉਹ ਫਾਰਮਰਸ ਫੈਮਲੀਆਂ ਨੂੰ ਬਿਲੋਂਗ ਕਰਦੇ ਆ, ਪੰਜਾਬ ਨੂੰ, ਤੇ ਉਹਨਾਂ ਦੇ ਬਾਪ ਦਿੱਲੀ ਦੇ ਬਾਰਡਰ ਦੇ ਉੱਤੇ ਇੰਡੀਅਨ ਗਵਰਨਮੈਂਟ ਉਹਨਾਂ ਨੂੰ ਦਿੱਲੀ 'ਚ ਨਹੀਂ ਆਉਣ ਦਿੰਦੀ, ਕਿ ਪ੍ਰੋਟੈਸਟ ਨਹੀਂ ਕਰਨ ਦੇਣਾ, ਉਹਨਾਂ ਦੇ ਪੁੱਤ ਇੰਡੀਆ ਨੂੰ ਪ੍ਰੋਟੈਕਟ ਕਰਨ ਦੇ। ਕਿਉਂਕਿ ਉਹਨਾਂ ਨੂੰ ਵੇਜਿਸ ਮਿਲਦੀ ਆ। ਲੈਟਸ ਵੀ ਗੈਟ ਕਲੀਅਰ। ਪ੍ਰੋਟੈਸਟ ਕਿਹੜੀ ਗੱਲ ਕਰਦੇ ਤੁਸੀਂ? ਕਿਸਾਨ ਪ੍ਰੋਟੈਸਟ ਦੀ ਗੱਲ ਕਰਦੇ? ਮੈਂ ਸਾਰਾ ਮਿਕਸ ਕਰ ਰਿਹਾ ਤੁਹਾਨੂੰ ਸਮਝਾਉਣ ਵਾਸਤੇ, ਸੋ ਯੂ ਕੈਨ ਅੰਡਰਸਟੈਂਡ। ਜੀ ਜੀ। ਸੋ ਜਦੋਂ ਤੁਸੀਂ ਡਿਫਰੈਂਸ਼ੀਏਟ ਕਰਦੇ ਆ, ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ ਕਿ ਗੱਦਾਰ ਕੌਣ ਆ ਤੇ ਦੂਜਾ ਕੌਣ ਆ। ਪਹਿਲੀ ਗੱਲ, ਇੱਕ ਪੰਜਾਬੀਅਤ ਗੱਲ ਆ, ਉਹ ਪੰਜਾਬੀ ਗਾਣੇ ਗਾਉਂਦਾ ਦਲਜੀਤ ਸੁਣਾ। ਜਿਹੜੀ ਇੰਡੀਅਨ ਆਰਮੀ ਆ ਉਹ ਤਨਖਾਹ ਲੈਂਦੀ ਇੰਡੀਆ ਦੇ ਕੋਲੋਂ ਇੰਡੀਆ ਨੂੰ ਪ੍ਰੋਟੈਕਟ ਕਰਨ ਦੀ, ਲੈਟਸ ਸੇ ਉਹਨਾਂ ਦੀ ਫਾਈਨੈਂਸ਼ੀਅਲ ਹੋ ਸਕਦੀ ਆ ਪ੍ਰੋਬਲਮ। ਗੋਰਿਆਂ ਨੇ ਸਾਡੇ ਨਾਲ ਬਹੁਤ ਕੁਝ ਕੀਤਾ, ਆਪਾਂ ਵੀ ਇਸ ਕੰਟਰੀ ਦੇ ਵਿੱਚ ਇੱਥੇ ਰਹਿੰਦੇ ਆ, ਆਪਾਂ ਇੰਗਲੈਂਡ ਦਾ ਝੰਡਾ ਲੈਂਦੇ ਆ, ਪਰ ਗੱਲ ਕੀ ਆ, ਲੜਾਈ ਚੱਲਣ ਡਈ ਆ, ਪਰ ਅਸੀਂ ਇਹਨਾਂ ਦੇ ਪੱਖ ਤਾਂ ਨਹੀਂ ਪੂਰਦੇ, ਅਸੀਂ ਆਪਣੇ ਬੰਦਿਆਂ ਨੂੰ ਗਾਲਾਂ ਤਾਂ ਨਹੀਂ ਕੱਢਦੇ। ਜਿਹੜੇ ਬੰਦੇ ਪੈਸੇ ਲੈ ਕੇ ਚਲੋ ਜੌਬ ਵੀ ਕਰਦੇ ਆ, ਪਰ ਉਹ ਆਪਣੀ ਕੌਮ ਦੇ ਖਿਲਾਫ ਬੋਲਣ, ਇਹ ਗੱਦਾਰੀ ਆ। ਚੁੱਪ ਰਹਿਣ ਗੱਲ ਵੱਖਰੀ ਆ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਉਹ ਇਹ ਬੜੀ ਡੀਟੇਲਸ ਵੀ ਹੈਵ ਟੂ ਅੰਡਰਸਟੈਂਡ ਵੈਰੀ ਡੀਪਲੀ ਕਿ ਸਾਡੀ ਸਟਰਗਲ ਤੇ ਸਾਡੀ ਪ੍ਰੋਬਲਮ ਕੀ ਆ। ਡੋਂਟ ਐਕਸਪੈਕਟ ਐਨੀਥਿੰਗ ਫਰੋਮ ਐਨੀਬੋਡੀ, ਠੀਕ ਹੈ ਨਾ। ਜਿਹੜੇ ਬੰਦੇ ਤੁਹਾਡੀ ਕੌਮ ਦੀ ਗੱਲ ਕਰਦੇ ਆ ਉਹਨਾਂ ਨੂੰ ਕਰ ਲੈਂਦੇ ਹੋ, ਉਹਨਾਂ ਦੇ ਖਿਲਾਫ ਨਾ ਭੌਂਕੋ, ਠੀਕ ਆ, ਚੁੱਪ ਰਹੋ। ਦਿਸ ਇਜ਼ ਮੈਟਰ ਕਰਦਾ। ਪਰ ਦੂਜੀ ਗੱਲ, ਮੈਂ ਜਿਹੜੀ ਤੁਸੀਂ ਗੱਲ ਕੀਤੀ ਆ ਮੈਂ ਇੰਡੀਅਨ ਆਰਮੀ ਦੀ, ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਜਨਰਲ ਸੁਬੇਗ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆ ਗਏ ਸੀ, ਠੀਕ ਆ। ਏਦਾਂ ਹੀ ਤੁਹਾਡੇ ਰਿਪੋਰਟਰ ਨੇ ਉਹਨਾਂ ਨੂੰ ਸਪੌਟ 'ਚ ਲਿਆ ਕੇ ਜਨਰਲ ਸੁਬੇਗ ਸਿੰਘ ਨੂੰ ਕਿਹਾ ਕਿ ਜਨਰਲ ਸੁਬੇਗ ਸਿੰਘ, ਤੂੰ ਇੰਡੀਆ ਨਾਲ ਗੱਦਾਰੀ ਕਰ ਰਿਹਾ, ਤੂੰ ਇੰਡੀਆ ਦੇ ਕਨਸਟੀਟਿਊਸ਼ਨ ਨੂੰ ਪ੍ਰੋਟੈਕਟ ਕਰਨ ਦੀ ਓਥ ਖਾਧੀ ਆ। ਉਹ ਕਹਿੰਦਾ 100%, ਜਿਹਨੇ ਬੰਗਲਾਦੇਸ਼ ਬਣਾਤਾ। ਤੂੰ ਅੱਜ ਇੰਡੀਆ ਨਾਲ ਗੱਦਾਰੀ ਕਰਕੇ ਭਿੰਡਰਾਂ ਵਾਲਿਆਂ ਨਾਲ ਕਿੱਦਾਂ ਚਲੇ ਗਿਆ? ਉਹ ਕਹਿੰਦਾ ਤੈਨੂੰ ਫਿਰ ਗੱਲ ਸਮਝ ਨਹੀਂ ਲੱਗੀ। ਕਹਿੰਦੀ ਕੀ? ਕਹਿੰਦੀ ਜਦੋਂ ਤੁਸੀਂ ਸਹੁੰ ਖਾਂਦੇ ਆ, ਕਿਹਦੀ ਖਾਂਦੇ ਆ? ਕਹਿੰਦੇ ਗੁਟਕੇ ਦੀ ਜਾਂ ਆਪਣੇ ਧਰਮ ਦੀ। ਜੀ, ਕਿ ਮੈਂ ਆਪਣੇ ਧਰਮ ਦੀ ਸਹੁੰ ਖਾ ਕੇ ਕਹਿੰਦਾ ਕਿ ਮੈਂ ਇੰਡੀਆ ਦੇ ਕਨਸਟੀਟਿਊਸ਼ਨ ਨੂੰ ਪ੍ਰੋਟੈਕਟ ਕਰੂੰਗਾ। ਇੰਡੀਆ ਕਦੋਂ ਹੋਂਦ 'ਚ ਆਇਆ? 1947 'ਚ। ਸਿੱਖ ਤਾਂ ਮੁਗਲਾਂ ਤੋਂ ਦੂਜਿਆਂ ਤੋਂ ਪ੍ਰੋਟੈਕਟ ਕਰਦੇ ਆ, ਹਨਾ। ਜੀ ਜੀ। ਉਹਨੇ ਕਿਹਾ ਕਿ ਵੱਡਾ ਕਿਹੜਾ ਹੋਇਆ, ਧਰਮ ਕਿ ਕਨਸਟੀਟਿਊਸ਼ਨ? ਕਿਉਂਕਿ ਧਰਮ ਦੀ ਸਹੁੰ ਖਾ ਰਿਹਾ, I will give a protection। ਪਰ ਜਿਹਨੂੰ ਮੈਂ ਪ੍ਰੋਟੈਕਸ਼ਨ ਦੇ ਰਿਹਾ, ਜੇ ਤੁਹਾਡੇ ਘਰ ਦਾ ਕੁੱਤਾ ਵਫਾਦਾਰ ਤੁਹਾਨੂੰ ਭੌਂਕਣ ਲੱਗ ਜਾਵੇ, ਯੂ ਅਲਾਉਡ ਟੂ ਸ਼ੂਟ ਹਿਮ। ਯੈਸ, ਠੀਕ ਹੈ ਨਾ। ਸੋ ਕਹਿੰਦਾ ਧਰਮ ਵੱਡਾ ਹੋਇਆ ਕਿ ਕਨਸਟੀਟਿਊਸ਼ਨ? ਉਹ ਕਹਿੰਦੀ ਧਰਮ। ਕਹਿੰਦੀ ਫਿਰ ਤੇਰੇ ਕੁਐਸਚਨ ਦਾ ਜਵਾਬ ਇਹਦੇ ਵਿੱਚ ਹੀ ਆ। ਜੀ, ਹੁਣ ਇੱਕ ਇਹ ਤੁਸੀਂ ਆਹ ਦਾ ਸਵਾਲ ਆਨਸਰ ਕਰਤਾ ਨਾ, ਨਾਲੇ ਇੱਕ ਇਹ ਆ ਮੇਨ ਗੱਲ ਸਾਡੀ ਕਿਹੜੀ ਐਕਚੁਅਲੀ ਟਿਕਟੌਕ ਤੇ ਨਾਲੇ ਅਸੀਂ ਇੰਸਟਾਗ੍ਰਾਮ ਤੇ YouTube ਤੇ ਕਾਫੀ ਟ੍ਰੈਂਡ ਦੇਖਿਆ ਹੋਇਆ ਕਿ ਆਪਣੇ ਪ੍ਰੋ ਇੰਡੀਆ ਤੁਸੀਂ ਕਹਿ ਸਕਦੇ ਆ, ਤਾਂ ਕਾਫੀ ਕਿਹੜੇ ਭਾਰਤੀ ਆਪਣੇ ਲੋਕ ਹੈਗੇ ਆ, ਉਹ ਕਹਿ ਰਹੇ ਆ ਕਿ ਸਿੱਖ ਨਾਲੇ ਹਿੰਦੂ ਉਹ ਇੱਕ ਹੀ ਪਰਿਵਾਰ ਵਿੱਚੋਂ ਆ, ਨਾਲੇ
ਨੋ ਮਾਸ ਦਾ ਰਿਸ਼ਤਾ ਆ, ਇਹ ਸਾਡੇ ਕਿਉਂ ਇਹ ਖਿਲਾਫ ਖਾਲਿਸਤਾਨ ਦੀ ਆਵਾਜ਼ ਉਠਾਉਂਦੇ ਆ, ਇਹਦੇ ਤੇ ਤੁਹਾਡਾ ਕੀ ਸੋਚ ਆ ਇਹਦੇ ਤੇ ਤੁਹਾਡੀ? ਬਹੁਤ ਵਧੀਆ ਗੱਲ ਕਹਿੰਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ, ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨ ਕੋ। ਕੱਲੇ ਸਿੱਖ ਹਿੰਦੂ ਨਹੀਂ, ਅਸੀਂ ਪੂਰੀ ਦੁਨੀਆ ਦੇ ਜੀਵਾਂ ਨੂੰ ਇੱਕ ਮੰਨਦੇ ਆ ਜੀ। ਪਰ ਬਾਹਮਣ ਕਹਿੰਦਾ ਆ ਜਾਤ ਪਾਤ, ਕਿ ਮੰਦਿਰਾਂ ਦੇ ਵਿੱਚ ਇਹ ਵੜ ਨਹੀਂ ਸਕਦੇ ਜੀ, ਮੰਦਿਰਾਂ 'ਚ ਮੈਂ ਵੜ ਨਹੀਂ ਦੇਣਾ। ਤੇ ਪਹਿਲੋਂ ਹਿੰਦੂ ਪ੍ਰੂਵ ਕਰਨ ਕੋ ਸਿੱਖਾਂ ਦੇ, ਜਾਂ ਜਿਹੜੀ ਇੰਨੇ ਬਿਲੀਅਨ ਲੋਕੀ ਆ ਇੰਡੀਆ ਦੇ ਵਿੱਚ, ਉਹਨਾਂ ਨੂੰ ਉਹ ਬੰਦਾ ਸਮਝਦੇ ਆ? ਨਹੀਂ ਸਮਝਦੇ। ਓਕੇ, ਅਸੀਂ ਤਾਂ ਸਮਝਦੇ ਆ। ਸਾਡੀ ਲੜਾਈ ਹਿੰਦੂਆਂ ਨਾਲ ਨਹੀਂ ਗੀ, ਸਾਡੀ ਲੜਾਈ ਸਮੇਂ ਦੀ ਹਕੂਮਤ ਨਾਲ ਆ। ਕੀ ਤੁਹਾਡੀ ਲੜਾਈ ਮੁਗਲਾਂ ਨਾਲ ਸੀ? ਨਹੀਂ। ਕੀ ਤੁਹਾਡੀ ਲੜਾਈ ਕ੍ਰਿਸਚਨਾਂ ਨਾਲ ਸੀ? ਨਹੀਂ। ਗੋਰਿਆਂ ਨੂੰ ਜਦੋਂ ਕੱਢਿਆ ਉਹ ਕ੍ਰਿਸਚਨ ਸੀਗੇ, ਅਸੀਂ ਤਾਂ ਕਦੀ ਨਹੀਂ ਕਿਹਾ। ਅੱਜ ਲੜਾਈ ਹਿੰਦੂਆਂ ਨਾਲ ਨਹੀਂ, ਇਹ ਕਨਫਿਊਜ਼ ਕਰਦੇ ਆ। ਕਿਹੜੀ ਲੜਾਈ ਹੈਗੀ ਆ ਉਹ ਗਵਰਨਮੈਂਟ ਨਾਲ ਆ, ਕੋਈ ਸਰਕਾਰ ਨਾਲ। ਅੱਛਾ ਚਲੋ, ਸਿੱਖ ਮੈਂ ਮੰਨ ਲਿਆ ਕਿ ਉਹ ਕਿੱਦਾਂ ਕਰਦੇ। ਨਾਗਾਲੈਂਡ ਹਿੰਦੂ, ਮਨੀਪੁਰ, ਸਿੱਕਿਮ, ਤਾਮਿਲ, 7 ਸਿਸਟਰ ਸਟੇਟ, ਕਸ਼ਮੀਰ, ਇਹਨਾਂ ਦੀ ਪ੍ਰੋਬਲਮ ਤਾਂ ਸਾਰਿਆਂ ਨਾਲ ਹੈ। ਅਸੀਂ ਮੈਂ ਇੱਕ ਤਾਂ ਸਪੀਚ ਸੁਣੀ ਸੀਗੀ ਨਾ, ਅੱਜ ਕੱਲ ਉਹ ਵੀ ਕਾਫੀ ਸੋਸ਼ਲ ਮੀਡੀਆ ਤੇ ਚੱਲਦੀ ਆ, ਕਿੱਥੇ ਕਹਿ ਗਿਆ ਸੀਗਾ ਜਦੋਂ ਆਪਣੇ ਇੰਦਰਾ ਗਾਂਧੀ ਮਾਰੀ ਗਈ ਸੀਗੀ, ਉਹ ਤੋਂ ਬਾਅਦ ਜਦੋਂ ਵੋਟਾਂ ਕਰਾਈਆਂ ਸੀਗੀ ਰਾਜੀਵ ਗਾਂਧੀ ਵਾਸਤੇ, ਦੇਸ਼ ਦੀਆਂ ਵੋਟਾਂ ਹੋਈਆਂ ਸੀਗੀਆਂ ਜੈਨੋਸਾਈਡ ਤੋਂ ਬਾਅਦ, ਸਿੱਖ ਜੈਨੋਸਾਈਡ ਤੋਂ ਬਾਅਦ, ਸਾਰੇ ਤੋਂ ਜ਼ਿਆਦਾ ਗਿਣਤੀ ਵਿੱਚ ਕਾਂਗਰਸ ਜਿੱਤੀ ਸੀਗੀ, ਰਾਜੀਵ ਗਾਂਧੀ ਜਿੱਤਿਆ ਸੀ। 100%। ਹੁਣ ਇਹਦਾ ਮਤਲਬ ਇਹ ਆ ਕਿ ਇੰਡੀਆ ਦਾ ਭਾਰਤੀ ਹਿੰਦੂ ਮੈਜੋਰਿਟੀ ਹੈਗੀ ਆ, ਉਹ ਸਿੱਖਾਂ ਨੂੰ ਨਫ਼ਰਤ ਕਰਦੇ ਆ। ਕੱਲੇ ਹਿੰਦੂ ਨਹੀਂ, ਇਸ ਵੇਲੇ ਮੋਦੀ ਦੇ ਕੋਲ ਵੀ 19 ਵੋਟ ਨਹੀਂ ਗਈ ਜਿੰਨੀ ਰਾਜੀਵ ਗਾਂਧੀ ਨੂੰ ਮੁਸਲਮਾਨਾਂ ਨੇ ਵੋਟ ਪਾ ਕੇ ਜਿਤਾਈ ਆ। ਕਾਂਗਰਸ ਮੁਸਲਮਾਨਾਂ ਦੀ ਮਾਂ ਪਾਰਟੀ ਆ, ਸਿੱਖਾਂ ਦੀ ਬਾਦਲ ਕਰਕੇ ਉਹ ਬੀਜੇਪੀ ਨਾਲ ਗਏ ਆ। ਅਸੀਂ ਪੋਲੀਟੀਕਲ ਤੌਰ ਤੇ ਫੇਰ ਵੀ ਖਾਲਿਸਤਾਨ ਹਿੰਦੁਸਤਾਨ ਨੂੰ ਛੱਡ ਦੋ, ਪੋਲੀਟੀਕਲ ਤੌਰ ਤੇ ਅਸੀਂ ਤਾਂ ਬੀਜੇਪੀ ਨੂੰ ਸਪੋਰਟ ਕਰਦੇ ਸੀ। ਇਹਨਾਂ ਨੇ ਸਾਡੇ ਨਾਲ ਇੱਕ ਹੋਰ ਗੱਦਾਰੀ ਕੀਤੀ। ਸਿੱਖ ਇਹ ਸੋਚਦੇ ਸੀ ਕਿ ਕਾਂਗਰਸ ਇੰਡੀਆ ਇਹਦਾ ਪੱਖ ਰੱਖਦਾ ਕਿ ਜਿਹੜਾ ਸਿੱਖਾਂ ਦਾ ਜੈਨੋਸਾਈਡ ਹੈ ਉਹ ਕਾਂਗਰਸ ਨੇ ਕੀਤਾ। ਅਸੀਂ ਕਿਹਾ ਕਿ ਜਦੋਂ ਬੀਜੇਪੀ ਆਊਗੀ ਇਹ ਸਾਨੂੰ ਨਿਆਂ ਦਊਗੀ, ਜਿਨ੍ਹਾਂ ਨੇ ਸਿੱਖ ਮਾਰੇ ਉਹਨਾਂ ਨੂੰ ਫਾਂਸੀਆਂ ਦਊਗੀ, ਸਾਡੇ ਨਾਲ ਰੀਕਨਸੀਲੀਏਸ਼ਨ ਕਰੂਗੀ। ਕੀ ਇਹਨਾਂ ਨੇ ਕੀਤੀ? ਆਪੋਜ਼ਿਟ ਕੀਤੀ ਇਹਨਾਂ ਨੇ, ਆਪੋਜ਼ਿਟ ਕੀਤੀ। ਸੋ ਇਹ ਸਾਈਕੀ ਜਿਹੜੇ ਹਜੇ ਵੀ ਘੁੱਗੂ ਬੈਠੇ ਆ ਨਾ, ਜਿਨ੍ਹਾਂ ਨੂੰ ਸਮਝ ਨਹੀਂ ਆਉਣੀ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਇਹ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਉਹ ਭੇਡਾਂ ਆ ਜੀ, ਇਹ ਨਹੀਂ ਸਮਝਾਈਆਂ ਜਾ ਸਕਦੀਆਂ। ਨਾਲੇ ਸਾਡੇ ਜਿਹੜੇ ਇੱਥੇ ਯੂਕੇ ਦੀ ਸੰਗਤ ਆ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ ਆ? ਕੀ ਤੁਸੀਂ ਇਦਾਂ ਦੇ ਕਿਹੜੇ ਪ੍ਰੋਟੈਸਟ ਹੋ ਰਹੇ ਆ, ਕੋਈ ਵੀ ਤਰ੍ਹਾਂ ਦਾ ਕਿਹੜਾ ਪ੍ਰੋਗਰਾਮ ਆ ਰਿਹਾ ਅੱਗੇ, ਕਿਹੜਾ ਤੁਹਾਡੇ ਵੱਲੋਂ ਲੀਕੇਜ ਆ ਰਿਹਾ ਆ, ਉਹਦੇ ਤੇ ਉਹਨਾਂ ਨੂੰ ਹਾਜ਼ਰੀ ਪਾਉਣੀ ਚਾਹੀਦੀ ਆ? ਦੇਖੋ, ਕਈ ਲੋਕੀ ਇੰਡੀਆ ਜਾਣਾ, ਉਹਨਾਂ ਦੇ ਕਾਰੋਬਾਰ ਆ, ਉਹਨਾਂ ਦੇ ਪਰਿਵਾਰ ਆ, ਉਹਨਾਂ ਦੀਆਂ ਵੈਲਥ ਆ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕਿ ਤੁਸੀਂ ਕਿਸੇ ਨਾਲ ਆਪਣੇ ਰਿਲੇਸ਼ਨ ਜੈਪਟਾਈਜ਼ ਕਰੋ। ਇੱਕ ਹੈਗੀ ਪੋਲੀਟੀਕਲ ਮੂਵਮੈਂਟ, ਠੀਕ ਆ, ਉਹ ਖਾਲਿਸਤਾਨ ਆ। ਇੱਕ ਹੈਗੀ ਹਿਊਮਨ ਰਾਈਟਸ ਮੂਵਮੈਂਟ, ਜਿਹੜਾ ਤੁਹਾਡਾ ਜੈਨੋਸਾਈਡ ਹੋਇਆ। ਪਹਿਲੋਂ ਸਿੱਖ ਨੂੰ ਇਹ ਸਮਝਣਾ ਪੈਂਦਾ ਕਿ ਮੇਰੇ ਵਰਗਾ ਕਹੇ ਜੀ ਮੈਂ ਖਾਲਿਸਤਾਨ 'ਚ ਵਿਸ਼ਵਾਸ ਨਹੀਂ ਕਰਦਾ, ਪਰ ਜਿਹੜੇ ਤੁਹਾਡੇ ਮਰ ਗਏ ਹਿਊਮਨ ਰਾਈਟਸ, ਜਿਹਨਾਂ ਨੂੰ ਜਸਟਿਸ ਨਹੀਂ ਮਿਲਿਆ, ਉਹਨਾਂ 'ਚ ਤਾਂ ਵਿਸ਼ਵਾਸ ਕਰਦੇ ਆ ਨਾ। ਉਹਨਾਂ ਪ੍ਰੋਟੈਸਟਰਸ ਤੇ ਜਾਣਾ ਚਾਹੀਦਾ, ਉੱਥੇ ਵੀ ਨਹੀਂ ਆਉਂਦੇ ਆਪਣੇ ਆਪ ਨੂੰ ਜਸਟੀਫਾਈ ਕਰਨ ਲਈ। ਪਰ ਅਸੀਂ ਪੋਲੀਟੀਕਲ ਲੜਾਈ ਅਸੀਂ ਲੜ ਰਹੇ ਆ। ਅਸੀਂ ਕਹਿੰਦੇ ਜੀ ਤੁਸੀਂ ਵੋਟ ਪਾਤੀ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਆਪਣੇ ਫੇਸਿਸ ਸਿਖਾਓ, ਇਹਨਾਂ ਨਾਲ ਆਪਣੇ ਰਿਲੇਸ਼ਨ ਖਰਾਬ ਕਰੋ, ਜਾਂ ਤਾਂ ਕਹੋ ਕਿ ਅਸੀਂ ਕੈਪੇਬਲ ਨਹੀਂ ਫੇਰ ਹੋਣ। ਪਰ ਇੱਕ ਮਿੰਟ ਲੈਟ ਮੀ ਫਿਨਿਸ਼ ਦਿਸ। ਪਰ ਜਦੋਂ ਹਿਊਮਨ ਰਾਈਟਸ ਦਾ ਇਸ਼ੂ ਆ, ਉਹ 'ਚ ਵੀ ਨਹੀਂ ਆਉਂਦੇ। ਗੁਰਦੁਆਰਿਆਂ ਦੇ ਪ੍ਰਧਾਨ ਕਹਿੰਦੇ ਖਾਲਿਸਤਾਨ ਨਾਲ ਸਹਿਮਤ ਨਹੀਂ, ਪਰ ਜੈਨੋਸਾਈਡ ਦੀ ਗੱਲ ਵੀ ਨਹੀਂ ਕਰਦੇ। ਇਹ ਕੌਮ ਨਾਲ ਗੱਦਾਰੀ ਹੈ। ਜਿਹੜਾ ਸਿੱਖ ਹਿਊਮਨ ਰਾਈਟਸ ਦੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਜੀ ਉਹ 'ਚ ਸਿੱਖੀ ਵੈਲਿਊ ਹੈ ਨਹੀਂ। ਪਰ ਉਹ ਕਹਿੰਦੇ ਆ ਕਿ ਆਹ ਇੱਕ ਤਰ੍ਹਾਂ ਦਾ ਇੱਥੇ ਇਕੱਠ ਕਰਨਾ, ਐਮਬੈਸੀ ਦੇ ਬਾਹਰ ਹੋਣਾ, ਰੋਲਾ ਰੱਪਾ ਪਾਉਣਾ, ਹਨਾ, ਇਹਦੇ ਵਿੱਚੋਂ ਕੋਈ ਹੱਲ ਨਹੀਂ ਮਿਲਣਾ, ਕੋਈ ਕੁਝ ਮਿਲਣਾ ਨਹੀਂ ਮਿਲਣਾ। ਪੂਰੀ ਦੁਨੀਆ ਦੇ ਵਿੱਚ ਰੈਫਰੈਂਡਮ ਹੋ ਰਿਹਾ, ਪੂਰੀ ਦੁਨੀਆ ਦੇ ਵਿੱਚ ਆ ਤੁਹਾਡੀ ਗੱਲ ਕਰਦੀ ਪੂਰੀ ਦੁਨੀਆ। ਦੂਜੀ ਗੱਲ, ਇੱਕ ਬੜਾ ਤਕੜਾ ਚੌਧਰੀ ਹੋਵੇ, ਉਹ ਜਦੋਂ ਲੰਘਦਾ ਹੋਵੇ ਉਹਨੂੰ ਸਲੂਟ ਪੈਣ, ਉਹ ਕਹਿੰਦਾ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਪਿੰਡ ਦੇ ਵਿੱਚ ਦੋ ਬੰਦੇ ਉੱਠਦੇ, ਗਰਜਾ ਸਿੰਘ, ਬੋਤਾ ਸਿੰਘ, ਉਹ ਕਹਿੰਦੇ ਅਸੀਂ ਹਕੂਮਤ ਨੂੰ ਚੈਲੰਜ ਕਰਦੇ ਹਾਂ। ਕਾਵਰਡਨੈਸ ਤੇ ਦਲੇਰੀ ਤੇ ਸੂਰਬੀਰਤਾ 'ਚ ਬਸ ਇੰਨਾ ਹੀ ਫਰਕ ਹੈ। ਛੋਟੀ ਗਿਣਤੀ ਵਿੱਚ ਹੁੰਦੇ ਆ, ਬਸ ਇੰਨੇ ਫਰਕ ਆ, ਹੋਰ ਕੋਈ ਫਰਕ ਨਹੀਂਗਾ। ਉਹਨਾਂ ਨੇ ਚੁੰਗੀ ਲਾਤੀ ਆਪਣੀ, ਖਮਿਆਨਾ ਭੁਗਤਣਾ ਪੈਂਦਾ। ਉਹੀ ਵੀ ਕਹਿੰਦੇ ਆ ਅਗਰ VOTING ਆ, ਅਗਰ ਹੈਗੀ ਆ ਆਫੀਸ਼ੀਅਲ ਨਹੀਂ ਹੈਗੀ, ਐਵੇਂ ਵੋਟਾਂ ਮੰਗੀ ਜਾਂਦੇ ਆ, ਵੋਟਾਂ ਕਰਕੇ ਇਹਨਾਂ ਨੇ ਕੀ ਲੈ ਲੈਣਾ ਆ। ਇਹਦੇ ਤੇ ਕੀ ਸੋਚ ਹੈ ਤੁਹਾਡੀ? ਅੱਛਾ, ਇਹ ਜਿਹੜੇ ਕਹਿੰਦੇ ਆ ਨਾ, ਮੈਨੂੰ ਲੱਗਦਾ ਉਹ ਸਵੇਰ ਨੂੰ ਉੱਠਦੇ ਆ, ਚਲੋ ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਆ, ਕੰਮ ਤੇ ਜਾਂਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਕੰਮ ਤੇ 4 ਘੰਟੇ ਹੋਰ ਲੱਗ ਜਾਣ, ਪੈਸੇ ਬਣ ਜਾਣ, ਘਰ ਆ ਕੇ ਸੋ ਜਾਂਦੇ ਆ, ਇਹ ਕੰਮ ਤੇ ਚਲ ਜਾਂਦੇ, ਫੇਰ ਆ ਜਾਂਦੇ। ਉਹਨਾਂ ਨੂੰ ਪਤਾ ਹੀ ਨਹੀਂ ਦੁਨੀਆ ਤੇ ਹੋ ਕੀ ਰਿਹਾ।
ਉਹ ਇਹ ਵੀ ਕਹਿ ਰਹੇ ਆ ਇਹ ਸਾਡਾ ਮੁਲਕ ਆ ਹੁਣ ਉੱਥੇ ਕੀ ਲੈਣਾ ਅਸੀਂ ਜਾ ਕੇ। ਆ ਮੁਲਕ ਆ। ਮੈਂ ਕਹਿੰਦਾ ਜੀ ਫਿਰ ਪੈਲਸਤਾਈਨ ਦਾ ਝੰਡਾ ਕਿਉਂ ਚੱਕਦੇ ਆਪਾਂ? ਜਿੱਥੇ ਦੁਨੀਆ ਦੇ ਉੱਤੇ ਅਤਿਆਚਾਰ ਹੁੰਦਾ ਉਦੋਂ ਸਾਡੇ ਦੇ ਵਿੱਚ ਬੜੀ ਹਿਊਮੈਨਿਟੀ ਆ ਜਾਂਦੀ ਆ, ਜਦੋਂ ਆਪਣਿਆਂ ਤੇ ਜ਼ੁਲਮ ਹੁੰਦਾ ਕਿਉਂਕਿ ਤਾਂ ਕਰਕੇ ਕਿ ਕਿਤੇ ਮੇਰੇ ਪਿੰਡ ਦੇ ਵਿੱਚ ਜਿਹੜੇ ਮੇਰੇ 4 ਘਰ ਆ ਉਹ ਕੁੜਕ ਨਾ ਹੋ ਜਾਵੇ, ਮੇਰੀ ਜ਼ਮੀਨ ਤੇ ਕਬਜ਼ਾ ਨਾ ਹੋ ਜਾਵੇ, ਮੇਰੇ ਰਿਸ਼ਤੇਦਾਰਾਂ ਨੂੰ ਡਰ ਕੇ ਨਹੀਂ ਬੋਲਦੇ, ਜਸਟੀਫਿਕੇਸ਼ਨ ਦਿੰਦੇ, ਗਲਤ ਦਿੰਦੇ ਆ। ਡਰ ਦੀ ਗੱਲ ਆ, ਡਰ ਦੀ ਗੱਲ। ਥੈਂਕ ਯੂ ਤੇ ਮਿਹਰਬਾਨੀ ਜੀ, ਥੈਂਕ ਯੂ ਸੋ ਮਚ। बैनर लगे एनिमीज ऑफ द सिख्स, फेस ऑफ द हिंदू टेरर, वांटेड। ये क्यों बैनर लगे गए हैं इत्थे? देख लो पिछले 40 सालों तो सिख जिहड़े आ दुनिया दे विच ये दस रहे आ दुनिया नूं कि इंडियन टेरर हाउसिस आ है ते इन्हां ने सिखां दा कतल कीता। टेरर हाउस कित्थे आ? करी इंडियन हाई कमीशन आ? ये इंडियन हाई कमीशन जिहड़े आ सारे टेरर हाउसिस आ। अज दी डेट दे विच अमेरिका ते कैनेडा ने आप कह दिता होया कि इन्हां दे जिहड़े जिन्ने भी इत्थे इन्हां दे एंबेसडर्स बहिंदे सी, इन्हां दे हाई कमिश्नर्स जिहड़े आ ਉਹ ਸਿੱਖਾਂ ਦੀ ਕਤਲੋਗਾਰਤ ਦੇ ਵਿੱਚ ਵੀ ਇਨਵੋਲਵ ਆ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਗਿਆ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਆ। ਇਹਨਾਂ ਦੇ ਵੀ ਐਕਸ਼ਨ ਕੀ ਲੈਣਾ ਚਾਹੀਦਾ ਹੈ ਗਵਰਨਮੈਂਟਾਂ ਨੂੰ? ਇਹਦੇ ਯੂਕੇ ਦੀ ਗਵਰਨਮੈਂਟ ਨੂੰ ਕੀ ਐਕਸ਼ਨ ਲੈਣਾ ਚਾਹੀਦਾ? ਸਿੱਖਾਂ ਦਾ ਕੀ ਮਨ ਚਾਹੁੰਦਾ ਹੈ? ਅਸੀਂ ਇੱਥੇ ਰਹਿੰਦੇ ਆ, ਇੱਥੇ ਅਸੀਂ ਸਾਰਾ ਟੈਕਸ ਪੇ ਕਰਦੇ ਆ, ਸਾਡੀਆਂ ਜਿਹੜੀਆਂ ਇੱਥੇ ਗਵਰਨਮੈਂਟ ਆ ਉਹਨਾਂ ਨੂੰ ਕਿਹੜਾ ਐਕਸ਼ਨ, ਕਿਹੜਾ ਰੋਲ ਲੈਣਾ ਚਾਹੀਦਾ ਆ? ਦੇਖੋ ਜਿਸ ਤਰ੍ਹਾਂ ਅਮਰੀਕਾ ਤੇ ਕੈਨੇਡਾ ਨੇ ਐਕਸ਼ਨ ਲਿਆ, ਕੈਨੇਡਾ ਨੇ ਜਿਸ ਤਰ੍ਹਾਂ ਇਹਨਾਂ ਦੇ ਡਿਪਲੋਮੈਟਸ ਜਿਹੜੇ ਐਕਸਪੈਲ ਕੀਤੇ ਆ, ਉਸੇ ਤਰ੍ਹਾਂ ਇਹਨਾਂ ਨੂੰ ਵੀ ਉਹਨਾਂ ਦੇ ਡਿਪਲੋਮੈਟਸ ਜਿਹੜੇ ਐਕਸਪੈਲ ਕਰਨੇ ਚਾਹੀਦੇ ਆ। ਇਹ ਗੱਲ ਅਸੀਂ ਪਹਿਲਾਂ ਵੀ ਕਹਿ ਚੁੱਕੇ ਆ ਕਿ ਇਹ ਟੈਰਰ ਹਾਊਸਿਸ ਆ। ਇੱਥੋਂ ਬਹਿ ਕੇ ਅਵਤਾਰ ਸਿੰਘ ਖੰਡੇ ਦੀ ਜਿਹੜੀ ਸ਼ਹਾਦਤ ਆ ਉਹ ਇੱਥੋਂ ਪਲਾਨ ਹੋਈ। ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੀ ਪਲਾਨ ਕੀਤੀ ਗਈ ਤੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੀ ਪਲਾਨ ਹੋਈ। ਜੀ ਤੁਹਾਨੂੰ ਲੱਗਦਾ ਇਹਨਾਂ ਨੂੰ ਬੰਦ ਕਰਕੇ ਕਿਹੜਾ ਉਹ ਇੱਕ ਕਿਸਮ ਦਾ ਸਿਸਟਮ ਇਹਨਾਂ ਦਾ ਉਹਨੂੰ ਇੱਕ ਕਿਸਮ ਦਾ ਨੱਪ ਪਾਈ ਜਾ ਸਕਦੀ ਆ? ਦੇਖੋ ਨੱਥ ਨਹੀਂ ਪਾਈ ਜਾ ਸਕਦੀ ਪਰ ਦੁਨੀਆ ਨੂੰ ਤਾਂ ਦੱਸਿਆ ਜਾ ਸਕਦਾ, ਕਿਉਂਕਿ ਇਹਨਾਂ ਨੇ ਜਦੋਂ ਸਿੱਖਾਂ ਦੀ ਕਤਲੋਗਾਰਤ ਜਿਸ ਕਰਕੇ ਅੱਜ ਆਪਾਂ ਇੱਥੇ ਪਹੁੰਚੇ, ਪਹਿਲਾਂ ਤਾਂ ਇਹਨਾਂ ਨੇ 6 ਜੂਨ ਨੂੰ ਪੰਜਾਬ ਦੀਆਂ ਸਰਹੱਦਾਂ ਦੇ ਵਿੱਚ ਆਪਣੀ ਫੌਜ ਭੇਜੀ, ਫਿਰ ਸਿੱਖਾਂ ਦਾ ਕਤਲ ਕੀਤਾ, ਜੈਨੋਸਾਈਡ ਕੀਤਾ, ਉਸ ਤੋਂ ਬਾਅਦ ਸਿੱਖਾਂ ਦਾ ਦਿੱਲੀ ਦੇ ਵਿੱਚ। ਤੋਂ ਅੱਜ ਅਸੀਂ ਉਸੇ ਜੈਨੋਸਾਈਡ ਦੇ 40ਵੇਂ ਸਾਲ ਤੇ ਇੱਥੇ ਪਹੁੰਚੇ ਹਾਂ ਦੁਨੀਆ ਨੂੰ ਦੱਸਣ ਕਿ ਜੈਨੋਸਾਈਡ ਉਦੋਂ ਤੱਕ ਨਹੀਂ ਰੁਕਣਾ ਜਦੋਂ ਤੱਕ ਪੰਜਾਬ ਜਿਹੜਾ ਸੋਵਰਨ ਕੰਟਰੀ ਨਹੀਂ ਬਣ ਜਾਂਦਾ, ਸਿੱਖ ਜਿਹੜੇ ਆ ਆਜ਼ਾਦ ਨਹੀਂ ਹੋ ਜਾਂਦੇ। ਤਾਂ ਸਾਨੂੰ ਇਹਨਾਂ ਤੋਂ ਆਜ਼ਾਦੀ ਚਾਹੀਦੀ ਆ। ਜਿਹੜੇ ਪੰਜਾਬ ਦੇ ਹੁਣ ਹਾਲਾਤ ਬਣੇ ਹੋਏ ਆ, ਆਪਣੇ ਭਾਈ ਅਮਰਪਾਲ ਸਿੰਘ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਨਾ, ਕਾਫੀ ਸਾਲ ਤੋਂ ਜ਼ਿਆਦਾ ਹੋ ਗਿਆ ਹੁਣ ਟਾਈਮ। ਇਹ ਚੀਜ਼ਾਂ ਦੇ ਤੁਹਾਡੇ ਕੀ ਵਿਚਾਰ ਹੈਗਾ? ਤੇ ਇਹ ਪੰਜਾਬ ਵਿੱਚ ਤਾਂ ਜ਼ਿਆਦਾ ਹੋ ਰਿਹਾ ਹੈ ਸਿੱਖਾਂ ਨਾਲ, ਨਹੀਂ ਇਹ ਗੱਲ ਇਹ ਹੈਗੀ ਕਿ ਵੀ ਸਿੱਖਾਂ ਨਾਲ ਫੜ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਿਆ ਜਾ ਰਿਹਾ ਆ ਪਿਛਲੇ ਹਫ਼ਤੇ ਦੀਪ ਸਿੱਧੂ ਦੇ ਫਰੈਂਡ ਨੂੰ ਮਾਰਿਆ ਗਿਆ ਸੀਗਾ, ਅਗਰ ਉਹਦਾ ਸਾਥੀ ਹੁੰਦਾ ਸੀਗਾ। ਉੱਥੇ ਕੀ ਹੋ ਰਿਹਾ ਹੈ? ਤੁਹਾਡੇ ਕੀ ਵਿਚਾਰ ਹੈ? ਤੇ ਸਿੱਖ ਕਮਿਊਨਿਟੀ ਨੂੰ ਜਾਗਣਾ ਚਾਹੀਦਾ ਹੈ ਉਹਨਾਂ ਨਾਲ ਕੀ ਹੋ ਰਿਹਾ ਹੈ ਪੰਜਾਬ ਵਿੱਚ ਇਸ ਟਾਈਮ ਵੀ ਜੈਨੋਸਾਈਡ ਹੋ ਰਹੀ ਹੈ? ਦੇਖੋ ਸਿੱਖ ਬੇਸਿਕਲੀ ਤਾਂ ਜਾਗ ਚੁੱਕੇ ਆ। ਤੁਸੀਂ ਦੇਖਿਆ ਹੋਊਗਾ ਰੈਫਰੈਂਡਮ ਦੀ ਵੋਟਿੰਗ ਹੋਈ ਆ, 1.5 ਮਿਲੀਅਨ ਤੋਂ ਵੱਧ ਵੋਟਿੰਗ ਜਿਹੜੀ ਆ ਸਿੱਖਾਂ ਨੇ ਆਪਣੇ ਘਰਾਂ ਚੋਂ ਨਿਕਲ ਕੇ ਪੰਜਾਬ ਦੀ ਆਜ਼ਾਦੀ ਦੇ ਉੱਤੇ ਮੋਹਰ ਲਾਈ ਆ। ਪਰ ਲੋਕ ਕਹਿ ਰਹੇ ਆ ਕਿ ਵੋਟਿੰਗ ਅਫੀਸ਼ੀਅਲ ਨਹੀਂ ਹੈਗੀ, ਇਹਦਾ ਕੀ ਫਾਇਦਾ ਆ ਹਨਾ? ਕੀ ਵੋਟਾਂ ਤੁਸੀਂ ਕਰਾ ਕੇ ਕੀ ਲੈ ਲੈਣਾ? ਤੁਸੀਂ ਇੰਡੀਆ ਨੇ ਛੱਡਣਾ ਨਹੀਂ ਹੈਗਾ, ਇਹਦਾ ਹਿੱਸਾ ਕਰਾ ਹੈਗਾ ਪੰਜਾਬ ਦਾ, ਤੁਹਾਨੂੰ ਕੁਝ ਨਹੀਂ ਦੇਣ ਲੱਗੇ ਹੈਗੇ। ਇਦਾਂ ਦੇ ਬਹੁਤ ਲੋਕ ਹੈਗੇ ਆ ਜਿਹੜੇ ਸਿੱਖੀ ਸਰੂਪ ਵਿੱਚ ਵੀ ਹੈਗੇ ਆ, ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ, ਕਹਿੰਦੇ ਸੀ ਪੰਜਾਬ ਦੇ ਸੀ ਰਖਵਾਲੇ ਆ, ਅਸੀਂ ਆ ਉਹ ਆ। ਉਹੀ ਲੋਕ ਕਹਿੰਦੇ ਆ ਪੰਜਾਬ ਨੂੰ ਆਜ਼ਾਦ ਕਰਕੇ ਸਾਨੂੰ ਕੀ ਮਿਲਣ ਲੱਗਾ ਆ? ਤੁਹਾਡੇ ਉਹਨਾਂ ਵਾਸਤੇ ਕੀ ਪੁਆਇੰਟ ਆ? ਦੇਖੋ ਅਸਲੀ ਜਿਹੜੇ ਚਿਹਰੇ ਆ ਉਹ ਸਾਹਮਣੇ ਆ ਚੁੱਕੇ ਆ। ਸਾਨੂੰ ਬੋਲਣ ਜਾਂ ਦੱਸਣ ਦੀ ਲੋੜ ਨਹੀਂ, ਅਸੀਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਆਪਣੇ ਕੰਮ ਦੇ ਨਾਲ ਇੱਕ ਲਕੀਰ ਖਿੱਚੀ ਆ। ਜੇ ਦੁਨੀਆ ਨੂੰ ਇਹ ਪਤਾ ਲੱਗਾ ਤਾਂ ਵਾਕਈ ਜਿਨ੍ਹਾਂ ਨੂੰ ਫ੍ਰਿੰਜ ਐਲੀਮੈਂਟ ਕਿਹਾ ਜਾਂਦਾ ਸੀਗਾ ਉਹਨਾਂ ਦੀ ਫ੍ਰਿੰਜ ਐਲੀਮੈਂਟਸ ਨਹੀਂ ਹੈਗੇ, ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੈਗੀ ਆ, ਰਾਈਟ? ਤਾਂ ਦੁਨੀਆ ਇਸ ਵਕਤ ਜਾਗ ਚੁੱਕੀ ਆ। 5 ਕੰਟਰੀਜ਼ ਨੂੰ ਪਤਾ ਲੱਗ ਚੁੱਕਾ, ਸਾਰੀ ਵੈਸਟ ਨੂੰ ਪਤਾ ਲੱਗ ਚੁੱਕਾ ਕਿ ਪੰਜਾਬ ਦੇ ਜਿਹੜੇ ਲੋਕ ਆ ਡੈਫੀਨੇਟਲੀ ਉਹ ਆਜ਼ਾਦੀ ਚਾਹੁੰਦੇ ਆ। ਇਹ ਜਿਹੜਾ ਰੈਫਰੈਂਡਮ ਆ ਇਹ ਆਜ਼ਾਦੀ ਦੇ ਉੱਤੇ ਮੋਹਰ ਲਾਉਣ ਦਾ ਇੱਕ ਤਰੀਕਾ ਸੀ, ਇਹਨਾਂ ਲੋਕਾਂ ਨੂੰ ਦੱਸਣ ਦਾ ਇਹੀ ਇੱਕ ਪੀਸਫੁਲ ਰਾਹ ਆ। ਹੁਣ ਅੰਮ੍ਰਿਤਪਾਲ ਸਿੰਘ ਦੀ ਤੁਸੀਂ ਗੱਲ ਕੀਤੀ ਆ ਪੰਜਾਬ ਦੇ ਵਿੱਚ, ਪਹਿਲਾਂ ਹਿੰਦੁਸਤਾਨ ਦੀ ਗਵਰਨਮੈਂਟ ਨੇ 1.5 ਲੱਖ ਸਿੱਖੜੀਆਂ ਨੂੰ ਸ਼ਹੀਦ ਕੀਤਾ, ਉੱਥੇ ਕਹਿ ਕੇ ਕਿ ਇਹਨਾਂ ਨੇ ਹਥਿਆਰਬੰਦ ਸੰਘਰਸ਼ ਲੜਿਆ। ਅਸੀਂ ਜਦੋਂ ਪੀਸਫੁਲ ਮੂਵਮੈਂਟ ਦੀ ਗੱਲ ਕੀਤੀ ਹੈ, ਅੱਜ ਅੰਮ੍ਰਿਤਪਾਲ ਸਿੰਘ ਦਾ ਕੀ ਹਾਲ ਆ ਜਿਹਨੇ ਪੀਸਫੁਲ ਪੰਜਾਬ ਦੀ ਆਜ਼ਾਦੀ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਅੱਜ ਉਹ ਡਿਬਰੀਗੜ੍ਹ ਜੇਲ੍ਹ 'ਚ ਬੈਠਾ ਆ। ਜੀ ਪੀਸਫੁਲ ਅਸੀਂ ਰੈਫਰੈਂਡਮ ਦੀ ਗੱਲ ਕੀਤੀ, ਹਰਦੀਪ ਸਿੰਘ ਨਿੱਜਰ ਦੇ ਨਾਲ ਕੀ ਕੀਤਾ ਇਹਨਾਂ ਨੇ ਬਾਹਰ।
ਗੁਰਪਤਵੰਤ ਸਿੰਘ ਪੰਨੂ ਨੂੰ ਕੀ ਕਰਨਾ ਚਾਹੁੰਦੇ ਸੀ? ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਪੀਸਫੁਲ ਮੂਵਮੈਂਟ ਹੈਗੀ ਆ, ਉਹਨਾਂ ਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦਾ ਕੋਈ ਹੈ ਨਹੀਂ ਦਾ ਕਿੱਥੇ ਡਾਇਲੋਗ ਕਰ ਸਕਣ। ਇਹ ਇੱਕ ਕਿਸਮ ਦੀ ਇਹਨਾਂ ਦੀ ਜਾਨਵਰਾਂ ਦੀ ਸੋਚ ਆ, ਕਿਹੜੀ ਕਹਿੰਦਾ ਤੁਹਾਡਾ ਵਿਰੋਧ ਕਰਦਾ ਉਹਨੂੰ ਮਾਰ ਦਿਓ। ਬਿਲਕੁਲ, ਇਹ ਐਗਜ਼ੈਕਟਲੀ ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਆ, ਇਹਨਾਂ ਦੀ ਜਿਹੜੀ ਮਾਨਸਿਕਤਾ ਆ ਉਹ ਜਾਨਵਰਾਂ ਵਰਗੀ ਹੋ ਚੁੱਕੀ ਹੈ। 1.5 ਲੱਖ ਕਿਸੇ ਕੌਮ ਦਾ ਸਿੱਖ ਮਾਰ ਦੇਣਾ, ਸ਼ਹੀਦ ਕਰ ਦੇਣਾ, ਤੁਸੀਂ ਦੱਸੋ ਉਹਨਾਂ ਦੀ ਮਾਨਸਿਕਤਾ ਕੀ ਹੋਊਗੀ? ਦਿੱਲੀ ਦੇ ਵਿੱਚ 2-2 ਸਾਲ ਦੇ ਕੁਝ ਦਿਨਾਂ ਦੇ 2-2 ਦਿਨਾਂ ਦੇ ਬੱਚਿਆਂ ਨੂੰ ਮਾਰ ਦੇਣਾ, ਉਹਨਾਂ ਦੀ ਮਾਨਸਿਕਤਾ ਕੀ ਹੋਊਗੀ? ਤੁਹਾਨੂੰ ਲੱਗਦਾ ਕਿ ਅਮਿਤ ਸ਼ਾਹ ਹੋ ਗਿਆ, ਜੈ ਸ਼ੰਕਰ ਹੋ ਗਿਆ, ਮੋਦੀ ਹੋ ਗਿਆ, ਇਹਨਾਂ ਦਾ ਉਹ ਹਾਲ ਹੋ ਸਕਦਾ ਕਿ ਇੰਦਰਾ ਦਾ ਹੋਇਆ ਸੀਗਾ? ਦੇਖੋ, ਤੁਸੀਂ ਹੁਣ ਪਿਛਲੇ ਸਮੇਂ 'ਚ ਦੇਖਿਆ ਹੋਣਾ, ਰਸ਼ੀਅਨਸ ਜਿਹੜੇ ਆ ਨਾ ਇੱਥੇ ਸਾਰਾ ਕੁਝ ਛੱਡ ਕੇ ਭੱਜੇ ਇੱਥੋਂ। ਜਦੋਂ ਰਿਲੇਸ਼ਨਸ ਜਿਹੜੇ ਆ ਉਹ ਖਰਾਬ ਹੋ ਗਏ ਉਹਨਾਂ ਦੇ ਨਾਲ, ਅਗਲਿਆਂ ਨੇ ਉਹਨਾਂ ਨੂੰ ਗੱਡੀਆਂ ਦੀ ਚਾਬੀਆਂ ਨਹੀਂ ਦਿੱਤੀਆਂ, ਗੱਡੀਆਂ ਨਹੀਂ ਚੱਕਣ ਦਿੱਤੀਆਂ, ਅਗਲਿਆਂ ਨੇ ਮੋੜ ਤੇ ਚਲੋ ਆਪਣੇ ਦੇਸ਼ਾਂ ਨੂੰ ਵਾਪਸ, ਜਾਂ ਉਹਨਾਂ ਨੇ ਘਰਾਂ ਦੇ ਵਿੱਚ ਹਾਊਸ ਅਰੈਸਟ ਰੱਖੇ, ਜਾਂ ਫਿਰ ਉਹਨਾਂ ਨੇ ਆਪਣੇ ਬਾਪ ਦੇਸ਼ਾਂ ਨੂੰ ਭਜਾਏ। ਇਹ ਹਾਲਾਤ ਜਿਹੜੇ ਆ ਹਿੰਦੁਸਤਾਨ ਦੇ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ। ਸੋ ਜਦੋਂ ਤੁਸੀਂ ਵਾਇਲੈਂਸ ਨਾਲ ਸਪੈਸ਼ਲੀ ਤੁਸੀਂ ਵਾਇਲੈਂਸ ਇੰਪਲੀਮੈਂਟ ਕਰਦੇ ਹੋ, ਉਹ ਵੀ ਸਿੱਖਾਂ ਦੇ, ਇਹਦਾ ਐਂਡ ਰਿਜ਼ਲਟ ਕੀ ਹੁੰਦਾ ਆ? ਕਿੱਦਾਂ ਇੰਦਰਾ ਗਾਂਧੀ ਨਾਲ ਹੋਇਆ ਸੀ, ਇੱਦਾਂ ਹੋ ਸਕਦਾ ਹੈ ਮੋਦੀ ਦਾ, ਜੈ ਸ਼ੰਕਰ ਦਾ, ਆਪਣੇ ਅਮਿਤ ਸ਼ਾਹ ਹੈਗੇ ਆ ਹੋਮ ਮਿਨਿਸਟਰ, ਇਹਨਾਂ ਦੇ ਨਾਂ ਹੁਣ ਅੱਗੇ ਆ ਗਏ, ਇਹ ਸਿੱਖਾਂ ਦੇ ਕਾਤਲ ਆ। ਤੁਹਾਨੂੰ ਲੱਗਦਾ ਟਾਰਗੇਟ ਇਹ ਬਣ ਸਕਦੇ ਆ ਸਿੱਖਾਂ ਦੇ? ਬਿਲਕੁਲ ਬਣ ਸਕਦੇ ਆ, ਕਿਉਂਕਿ ਇਹਨਾਂ ਨੇ ਸਿੱਖਾਂ ਦਾ ਜੈਨੋਸਾਈਡ ਕੀਤਾ, ਸਿੱਖਾਂ ਦੀ ਕਤਲੋਗਾਰਤ ਕੀਤੀ ਆ, ਤੇ ਬਿਲਕੁਲ ਨਿਸ਼ਾਨਾ ਵੀ ਬਣ ਸਕਦੇ ਆ ਸਿੱਖਾਂ ਦਾ। ਪਰ ਅਸੀਂ ਦੁਨੀਆ ਦੇ ਵਿੱਚ ਜਿਹੜਾ ਮੈਸੇਜ ਆ ਉਹ ਹੀ ਦੇ ਰਹੇ ਆ ਕਿ ਅਸੀਂ ਪੀਸਫੁਲ ਕੰਪੇਨ ਰਨ ਕਰਦੇ ਆ, ਅਸੀਂ ਪੀਸਫੁਲੀ ਚਾਹੁੰਦੇ ਆ ਸਾਰਾ ਕੁਝ ਸੂਟ ਆਊਟ ਹੋ, ਪਰ ਇਹ ਸਾਨੂੰ ਜਿਹੜਾ ਆ ਉਹ ਮਾਰਨ ਵਾਸਤੇ ਆਉਂਦੇ ਆ। ਜੇ ਕਿਸੇ ਸਿੱਖ ਨੇ ਸੈਲਫ ਡਿਫੈਂਸ ਦੇ ਵਿੱਚ ਇਦਾਂ ਦਾ ਕੁਝ ਕੀਤਾ ਵੀ, ਉਹ ਪੋਲੀਟੀਕਲ ਹੋਊਗਾ, ਨਾਲੇ ਇਹ ਰਿਸਪੌਂਸਿਬਲ ਹੋਣਗੇ। ਇਹ ਕਹਿਣਾ ਮਤਲਬ ਇਹੀ ਰਿਸਪੌਂਸਿਬਲ ਆ ਬੇਸਿਕਲੀ। ਇਹਨਾਂ ਨੇ ਐਕਚੁਅਲੀ ਵਾਇਲੈਂਸ ਯੂਜ਼ ਕੀਤੀ ਆ, ਇਹਨਾਂ ਨੇ ਹੀ ਵਾਇਲੈਂਸ ਕੀਤੀ ਆ, ਸਟਾਰਟ ਇਹਨਾਂ ਨੇ ਕੀਤੀ ਆ। ਤੁਸੀਂ ਦੱਸੋ ਕਿ ਇਹਨਾਂ ਦੇਸ਼ਾਂ ਦੇ ਵਿੱਚ ਕਿੱਥੇ ਸਿੱਖਾਂ ਨੂੰ ਐਕਸਟ੍ਰੀਮਿਸਟ ਕਿਹਾ ਜਾਂਦਾ ਸੀਗਾ? ਇਹੀ ਲੋਕ ਕਹਿੰਦੇ ਸੀ ਜੀ, ਇਹੀ ਲੋਕ ਕਹਿੰਦੇ ਸੀਗੇ ਇਹਨਾਂ ਟੈਰਰ ਹਾਊਸਾਂ ਵਾਲੇ। ਅੱਜ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਚਲੇ ਜਾਓ, ਆਸਟ੍ਰੇਲੀਆ 'ਚ ਚਲੇ ਜਾਓ, ਹਰੇਕ ਪਾਸੇ ਜਿਹੜਾ ਆ ਇਹਨਾਂ ਨੇ ਰੌਲਾ ਪਾਇਆ ਸੀਗਾ ਕਿ ਸਿੱਖਾਂ ਨੇ ਦੇਖੋ ਜੀ ਵੈਂਡਲਿਜ਼ਮ ਕੀਤਾ ਮੰਦਿਰਾਂ ਦੇ ਵਿੱਚ। ਉਹਨਾਂ ਨੇ ਇਨਕੁਆਇਰੀ ਕੀਤੀ, ਉਹ ਇਨਕੁਆਇਰੀ ਤਾਂ ਕੀਤੀ ਆ, ਪਰ ਹੁਣ ਬਹੁਤ ਕਹਿੰਦੇ ਆ ਕਿ ਆਪਣੇ ਸਿੱਖ ਆ ਨਾਲੇ ਹਿੰਦੂ ਆ, ਇਹਨਾਂ ਦਾ ਨੋ ਮਾਸ ਦਾ ਰਿਸ਼ਤਾ ਆ। ਇਹਦੇ ਤੁਹਾਡੇ ਕੀ ਵਿਚਾਰ ਆ? ਕੋਈ ਨੋ ਮਾਸ ਦਾ ਰਿਸ਼ਤਾ ਨਹੀਂ ਹੈਗਾ ਸਾਡਾ ਇਹਨਾਂ ਦੇ ਨਾਲ। ਜਿਨ੍ਹਾਂ ਨੇ ਸਾਡੇ ਘਰਾਂ 'ਚ ਵੜ ਕੇ ਸਾਡੇ ਬੱਚਿਆਂ ਦੇ ਕਤਲ ਕੀਤੇ, ਜਿਨ੍ਹਾਂ ਨੇ ਸਾਡੇ ਹੋਲੀਐਸਟ ਸ਼ਰਾਈਨ ਦੇ ਉੱਤੇ ਹਮਲਾ ਕੀਤਾ ਤੋਪਾਂ ਟੈਂਕਾਂ ਦੇ ਨਾਲ, ਉਹਨਾਂ ਦੇ ਨਾਲ ਸਾਡਾ ਕੋਈ ਰਿਸ਼ਤਾ ਹੀ ਨਹੀਂ। ਹੁਣ ਅੱਜ ਕੱਲ ਦਲਜੀਤ ਦੋਸਾਂਝ ਨੇ ਇਹਦੇ ਕੌਂਸਰਟ ਵਿੱਚ ਦਿੱਲੀ ਵਿੱਚ ਤਿਰੰਗਾ ਚੱਕਿਆ ਸੀਗਾ, ਬਹੁਤ ਅਵਰੋਧ ਹੋਇਆ ਆਨਲਾਈਨ ਸੋਸ਼ਲ ਮੀਡੀਆ ਤੇ। ਲੋਕਾਂ ਨੇ ਕਿਹਾ ਯਾਰ ਕੀ ਕਰਦਾ ਬੰਦਾ ਨਾ, ਦਸਤਾਰ ਬਣ ਕੇ, ਨਵੰਬਰ ਦਾ ਮਹੀਨਾ ਚੱਲਦਾ ਆ, ਉਹਨੇ ਕਿਸਮ ਦਾ ਲੂਣ ਛਿਣਕਿਆ ਆ ਆਪਣੇ ਸਿੱਖਾਂ ਦੇ, ਹਨਾ। ਨਾਲੇ ਤੁਹਾਡੇ ਉਹਦੇ ਤੇ ਵੀ ਕੀ ਵਿਚਾਰ ਆ, ਕਿਉਂ ਤੁਸੀਂ ਸਿੱਖ ਕਮਿਊਨਿਟੀ ਇਹਦਾ ਵਿਰੋਧ ਕਰਦੀ ਹੈ ਤਿਰੰਗੇ ਦਾ? ਦੇਖੋ, ਜੇ ਕਿਸੇ ਨੇ ਤਿਰੰਗਾ ਚੁੱਕਣਾ ਹੈ ਨਾ, ਉਹ ਜੀ ਸਦ ਕੇ ਚੱਕੇ, ਕੋਈ ਰੌਲਾ ਨਹੀਂਗਾ, ਕੋਈ ਪ੍ਰੋਬਲਮ ਨਹੀਂਗੀ। ਪਰ ਉਹ ਆਪਣੇ ਆਪ ਨੂੰ ਸਿੱਖ ਕਹਾਣਾ ਹਟ ਜਾਵੇ, ਉਹ ਕਹਿ ਦੇਵੇ ਕਿ ਭਾਈ ਅਸੀਂ ਇੰਡੀਅਨ ਆ ਤੇ ਅਸੀਂ ਸਾਡਾ ਸਿੱਖਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਸਿੱਖਾਂ ਨੇ ਕੁਰਬਾਨੀ ਬੜੀ ਦਿੱਤੀ ਆ ਇੰਡੀਆ ਵਾਸਤੇ, ਤਿਰੰਗੇ ਵਾਸਤੇ, ਉਹਦਾ ਤਿਰੰਗੇ ਦਾ ਅਸੀਂ ਮਾਣ ਕਰਦੇ ਆ। ਤਾਂ ਹੀ ਜੇ ਤੁਸੀਂ ਕੁਰਬਾਨੀ ਕੀਤੀ ਆ, ਉਹਦੇ ਇਵਜ ਵਜੋਂ ਹੀ ਤਾਂ ਉਹਨਾਂ ਨੇ ਤੁਹਾਡੇ ਉੱਤੇ ਤੋਪਾਂ ਟੈਂਕਾਂ ਚਾੜੀ ਆ। ਤੁਸੀਂ ਹੋਰ ਕੁਰਬਾਨੀ ਕਰੋ, ਹੋਰ ਲੰਗਰ ਲਾਓ, ਤੁਹਾਡਾ ਇਦਾਂ ਹੀ ਕਤਲ ਕਰਨਗੇ ਜਦੋਂ ਤੱਕ ਤੁਸੀਂ ਸੋਵਰਨ ਕੰਟਰੀ ਨਹੀਂ ਬਣਦੇ। ਅੱਜ ਕਿਹੜਾ ਤੁਸੀਂ ਹੁਣ ਪ੍ਰੋਟੈਸਟ ਕਰ ਰਹੇ ਆ ਇੱਥੇ, ਤੁਹਾਨੂੰ ਲੱਗਦਾ ਇਫੈਕਟਿਵ ਆ? ਤੁਸੀਂ ਇੰਡੀਆ ਦਾ ਝੰਡਾ ਥੱਲੇ ਲਾਇਆ ਹੋਇਆ, ਸਾਡੇ ਉੱਤੇ ਪੈਰ ਰੱਖਦੇ ਆ, ਇਹਦਾ ਮੈਸੇਜ ਤੁਹਾਨੂੰ ਲੱਗਦਾ ਵਰਲਡ ਨੂੰ, ਇੱਕ ਕਿਸਮ ਨੂੰ ਗਲੋਬਲ ਲੈਵਲ ਤੇ ਪੋਜ਼ਿਟਿਵ ਜਾਂਦਾ ਆ? ਦੇਖੋ, ਇਹ ਮੈਸੇਜ ਆ, ਉਹਨਾਂ ਨੇ ਸਾਨੂੰ ਮਾਰਿਆ, ਸਾਡੇ ਗੁਰੂ ਘਰਾਂ ਦੇ ਉੱਤੇ ਹਮਲੇ ਕੀਤੇ, ਸਾਡਾ ਜੈਨੋਸਾਈਡ ਕੀਤਾ, ਉਹਦੇ ਬਾਵਜੂਦ ਵੀ ਸਿੱਖਾਂ ਦੀ ਜਿਹੜੀ ਸਪਿਰਿਟ ਆ ਉਹ ਇਹ ਆ, ਇੱਕ ਬਹੁਤ ਛੋਟੀ ਕਮਿਊਨਿਟੀ ਹੋਣ ਦੇ ਬਾਵਜੂਦ ਕਿ ਅਸੀਂ ਆਹ ਪੈਰਾਂ ਦੇ ਵਿੱਚ ਰੱਖਦੇ ਆ, ਅਸੀਂ ਝੁਕਦੇ ਨਹੀਂ ਗਏ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਗਏ, ਪਰ ਅਸੀਂ ਡਰਦੇ ਵੀ ਨਹੀਂ ਕਿਸੇ। ਥੈਂਕ ਯੂ ਪੰਮਾ ਜੀ। 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਸਾਡੇ ਇੰਡੀਆ ਗਵਰਨਮੈਂਟ ਨੇ, ਇੰਡੀਅਨ ਸਟੇਟ ਨੇ ਸਾਡੇ ਦਿੱਲੀ ਦੇ ਵਿੱਚ, ਕੈਪੀਟਲ ਦੇ ਵਿੱਚ ਹਜ਼ਾਰਾਂ ਹੀ ਸਿੱਖਾਂ ਨੂੰ, ਜੀਂਦਿਆਂ ਨੂੰ ਕੋਹ ਕੇ ਕਤਲ ਕੀਤਾ। ਕਾਰਨ ਕੀ ਸੀ, ਕਿਉਂ ਮਾਰਿਆ ਗਿਆ ਸੀ ਉਹਨਾਂ ਨੂੰ? ਉਹਨਾਂ ਦੀ ਸਿੱਖ ਕੌਮ ਨਾਲ, ਸਾਡੇ ਗੁਰੂ ਨਾਨਕ ਤੋਂ ਹੀ ਉਹਨਾਂ ਦਾ, ਸਾਡੇ ਗੁਰੂ ਨਾਨਕ ਦੇ ਉਹਨਾਂ ਨੇ ਜਨੇਊ ਪਾਉਣ ਤੋਂ ਜੋ ਨਾ ਕੀਤੀ ਨਾ, ਬਸ ਉਹ ਇੱਕ ਤਰ੍ਹਾਂ ਦਾ ਬਦਲਾ ਲੈਣਾ ਚਾਹੁੰਦੇ ਸਿੱਖ ਕੌਮ ਨੂੰ, ਉਹ ਬਰਦਾਸ਼ਤ ਨਹੀਂ ਕਰ ਸਕਦੇ। ਅੱਛਾ, ਤੁਹਾਨੂੰ ਇਹ ਲੱਗਦਾ ਕਿ ਹਿੰਦੂ ਕਮਿਊਨਿਟੀ ਦੇ ਲੋਕ ਆ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੇ ਇਸ ਗੱਲ ਕਰਕੇ? ਬਿਲਕੁਲ, ਸਿੱਖ ਕੌਮ ਨੂੰ ਇੱਕ ਗੱਲ ਹੁਣ ਛੋਟੀ ਦੇਖੋ,
ਤਾਜ਼ਾ ਐਗਜ਼ਾਮਪਲ ਆ ਜਿਹੜੀ ਦੀਵਾਲੀ ਆ 31 ਅਕਤੂਬਰ ਨੂੰ ਦੀਵਾਲੀ ਆਉਂਦੀ ਆ। ਇਹਨਾਂ ਲੋਕਾਂ ਨੇ ਉਹ ਚੀਜ਼ ਦੇ ਸਾਡੇ ਤੇ ਮਲਮ ਲਾਉਣ ਦੀ ਬਜਾਏ ਉਹ ਜ਼ਖਮ ਨੂੰ ਹੋਰ ਤਾਜ਼ਾ ਕੱਲ ਇਹਨਾਂ ਨੇ ਕੀਤਾ। ਹਾਂਜੀ, ਪਟਾਕੇ ਵਜਾਏ। ਉਹਨਾਂ ਨੇ 31 ਅਕਤੂਬਰ ਡੇਟ ਨੂੰ ਬਦਲ ਕੇ 1 ਨਵੰਬਰ ਦਿੱਤਾ, ਜਦ ਕਿ 2024 ਦੇ ਵਿੱਚ ਇਹਨਾਂ ਨੇ ਸਾਡੇ ਜ਼ਖਮਾਂ ਨੂੰ ਉਸ ਤੋਂ ਜ਼ਿਆਦਾ ਹੋਰ ਤਾਜ਼ਾ ਕੀਤਾ। ਤੁਸੀਂ ਇਹ ਕਹਿੰਦੇ ਆ ਕਿ ਜੈਨੋਸਾਈਡ ਹੋਇਆ ਸੀ, ਸਿੱਖ ਕਤਲੇਆਮ ਹੋਇਆ ਸੀਗਾ ਦਿੱਲੀ ਵਿੱਚ, ਪੰਜਾਬ ਵਿੱਚ, ਸਾਰੇ ਇੰਡੀਆ ਵਿੱਚ, ਉਹ ਇਹਨਾਂ ਨੇ ਇੱਕ ਕਿਸਮ ਦਾ ਸੈਲੀਬ੍ਰੇਟ ਕੀਤਾ 1 ਨਵੰਬਰ ਨੂੰ। ਸੈਲੀਬ੍ਰੇਟ ਲਫ਼ਜ਼ ਬਹੁਤ ਛੋਟਾ ਭਾਜੀ। ਜ਼ਖਮ ਨੂੰ ਪੱਟ ਕੇ ਨਾ, ਜ਼ਖਮ ਨੂੰ ਛਿੱਲ ਕੇ ਜਿਹੜਾ ਖੂਨ ਕੱਢਣਾ, ਜਿਹੜਾ ਦਰਦ ਦੇਣਾ, ਉਹ ਚੀਜ਼ ਦੀ ਤੁਸੀਂ ਰੀਸ ਨਹੀਂ ਕਰ ਸਕਦੇ। ਨਾਲੇ ਕਿਹੜੇ ਅਸੀਂ ਦੇਖਦੇ ਹਾਂ ਟਿਕਟੌਕ ਤੇ ਵੀ ਨਾ, ਇੰਸਟਾਗ੍ਰਾਮ ਤੇ ਵੀ ਹੁਣ ਕਾਫੀ ਕਿਹੜੇ ਹਿੰਦੂ ਕਮਿਊਨਿਟੀ ਦੇ ਲੋਕ ਆ, ਉਹ ਕਹਿ ਰਹੇ ਆ ਸਿੱਖ ਐਵੇਂ ਰੋਲਾ ਪਾ ਰਹੇ ਆ, ਇਹ ਵੀ ਇੱਕ ਕਿਸਮ ਦੇ ਹਿੰਦੂ ਸਮਾਜ ਦਾ ਹਿੰਦੂ ਸਮਾਜ ਨੂੰ ਹੀ ਬਿਲੋਂਗ ਕਰਦੇ ਆ। ਅਸੀਂ ਕੋਈ ਹਿੰਦੂ ਸਮਾਜ ਨੂੰ ਬਿਲੋਂਗ ਨਹੀਂ ਕਰਦੇ। ਅਸੀਂ 100% ਸਿੱਖ ਆ। ਸਾਡੇ ਗੁਰੂਆਂ ਨੇ, ਸਾਡੇ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਾਡਾ ਖਾਣਾ ਪੀਣਾ, ਬੋਲੀ, ਰਹਿਣਾ ਸਹਿਣਾ, ਕੱਪੜਾ, ਐਵਰੀਥਿੰਗ ਗੁਰੂਆਂ ਨੇ ਸਾਡੀ ਬੋਲੀ ਤੱਕ ਵੱਖਰੀ ਕੀਤੀ ਆ। ਤੇ ਕਿਹੜਾ ਇੰਡੀਆ ਦਾ ਕਾਨੂੰਨ ਆ, ਉਹ ਕਹਿੰਦਾ ਕਿਹੜਾ ਸਿੱਖ ਆ ਉਹ ਇੱਕ ਕਿਸਮ ਦਾ ਲੰਬੇ ਕੇਸਧਾਰੀ ਹਿੰਦੂ ਹੀ ਹੈ, ਲੰਬੇ ਵਾਲਾਂ ਵਾਲਾ। ਉਹ ਤਾਂ ਬਹੁਤ ਕੁਝ ਕਹਿੰਦੇ ਆ। ਅੱਛਾ, ਉਹ ਤਾਂ ਬਹੁਤ ਕੁਝ ਕਹਿੰਦੇ ਆ। ਅਸੀਂ ਜਿਹੜੀ ਸਾਡੇ ਗੁਰੂਆਂ ਦੀ ਫਿਲਾਸਫੀ ਆ, ਸਭ ਨੂੰ ਪਿਆਰ ਕਰਨਾ, ਸਭ ਦੇ ਵਿੱਚ ਰਹਿਣਾ, ਇਹਨਾਂ ਨੇ ਸਾਡੇ ਉਹ ਪਚਦੀ ਨਹੀਂ ਇਹਨਾਂ ਨੂੰ ਬਿਲਕੁਲ ਇਹਨਾਂ ਹਜਮ ਨਹੀਂ ਹੁੰਦੀ। ਜੇ ਹਜਮ ਹੁੰਦੀ ਨਾ, ਅੱਜ ਇਹ ਜੇ ਸਿੱਖਾਂ ਨੂੰ ਨਾਲ ਰੱਖਦੇ ਦੁਨੀਆ ਦੀ ਬਾਦਸ਼ਾਹ ਕੌਮ ਬਣਦੇ ਵੀ ਨਾਲ ਲੱਗ ਕੇ, ਪਰ ਇਹਨਾਂ ਨੇ ਆਪਣੀ ਕਦਰ ਆਪਣੇ ਆਪ ਘਟਾਈ ਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਕੀ ਪਲਾਂ ਦੇ ਵਿੱਚ ਜਾਂ ਕੁਝ ਕੀ ਸਾਲਾਂ ਦੇ ਵਿੱਚ ਸਿੱਖ ਕੌਮ ਇੱਕ ਵੱਖਰਾ ਆਪਣਾ ਰਾਜ ਲੈ ਰਹੀ ਆ, ਵੱਖਰੇ ਹੋ ਰਹੇ ਆ। ਵੀਰ ਜੀ, ਤੁਹਾਨੂੰ ਮਕਮਾ ਨਾ, ਤੁਸੀਂ ਇੰਡੀਅਨ ਆ? ਤੁਸੀਂ? ਮੈਂ ਇੰਡੀਅਨ ਨਹੀਂ ਹੈਗਾ। ਨਹੀਂ ਹੈਗੇ? ਅੱਛਾ। ਮੈਂ ਇੰਡੀਆ, ਜਿਹੜਾ ਮੈਨੂੰ ਇੰਡੀਆ ਕਹਿੰਦਾ, ਮੈਂ ਕਹਿੰਦਾ ਮੈਨੂੰ ਗਾਲ ਕੱਢਦਾ। ਮੈਨੂੰ ਇੰਡੀਆ ਲਫ਼ਜ਼ ਨਾਲ ਬਿਲਕੁਲ ਬਹੁਤ ਕੋਈ ਪਿਆਰ ਨਹੀਂ। ਮੈਂ ਖਾਲਿਸਤਾਨੀ ਆ। ਮੇਰਾ ਦੇਸ਼ ਖਾਲਿਸਤਾਨ ਆ, ਉਹ ਪੰਜਾਬ ਆ, ਮੇਰੀ ਗੁਰੂਆਂ ਦੀ ਧਰਤੀ ਆ। ਮੈਂ ਕੋਈ ਇੰਡੀਆ ਨਹੀਂ ਹੈਗਾ। ਅੱਛਾ, ਥੈਂਕ ਯੂ ਵੀਰ ਜੀ, ਤੁਹਾਡੇ ਨਾਲ ਕਿਹੜੇ ਅਸੀਂ ਵਿਚਾਰ ਕੀਤੇ ਆ। ਤੁਹਾਡਾ ਕਿਹੜਾ ਸੁਨੇਹਾ ਸਾਰੀ ਦੁਨੀਆ ਤੱਕ ਜਾਣਾ ਆ। ਥੈਂਕ ਯੂ ਬਾਜੀ ਖਾਲਸਾ ਬਾਜੀ ਫਤਿਹ। ਤੁਸੀਂ ਖਾਲਿਸਤਾਨ ਦਾ ਝੰਡਾ ਚੱਕਿਆ ਹੋਇਆ ਆ, ਇਹ ਝੰਡੇ ਦਾ ਕੀ ਕਾਰਨ ਹੈ? ਤੁਸੀਂ ਚੱਕਿਆ ਕਿਉਂ ਆ ਝੰਡਾ ਇਹ ਖਾਲਿਸਤਾਨ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਦੇਖੋ, ਖਾਲਿਸਤਾਨ ਸਿੱਖ ਜਿਹੜੇ ਆ ਇੰਡੀਆ ਵਿੱਚ ਗੁਲਾਮ ਹੈ। ਸਿੱਖਾਂ ਦਾ ਪਹਿਲਾ ਵੀ ਰਾਜ ਆਪਣਾ ਸੀ, ਇਹ ਕੋਈ ਇੰਡੀਆ ਦਾ ਹਿੱਸਾ ਨਹੀਂ ਸੀ। ਇਹ ਇਹਨਾਂ ਦੀ ਚਾਲ ਹੈ, ਜਿਹੜੇ ਇੱਥੇ ਬ੍ਰਿਟਿਸ਼ ਇਹ ਸਾਰੀਆਂ ਰਿਆਸਤਾਂ ਇਕੱਠੀਆਂ ਕਰ ਗਏ, ਵਿੱਚ ਸਾਡੇ ਪੰਜਾਬ ਨੂੰ ਵੀ ਰਲਾ ਗਏ ਇੰਡੀਆ 'ਚ। ਤੇ ਅੱਜ ਆਪਾਂ ਗੁਲਾਮੀ ਭੋਗ ਰਹੇ ਹਾਂ, ਆਪਾਂ ਉਹਨਾਂ ਨਾਲ ਨਹੀਂ ਰਹਿਣਾ ਚਾਹੁੰਦੇ, ਕਿਉਂਕਿ ਸਾਡੀ ਨਸਲ ਖੁਸ਼ੀ ਇੰਨੀ ਹੋ ਗਈ। 1955 ਵਿੱਚ ਦਰਬਾਰ ਸਾਹਿਬ ਤੇ ਹਮਲਾ, 1984 ਵਿੱਚ ਦਰਬਾਰ ਸਾਹਿਬ ਤੇ ਹਮਲਾ, ਤੇ ਨਵੰਬਰ ਵਿੱਚ ਸਾਡੇ ਦਿੱਲੀ ਵਿੱਚ ਸਿੱਖ ਬੀਬੀਆਂ ਭੈਣਾਂ ਬਜ਼ੁਰਗਾਂ ਤੇ ਨਸਲਕੁਸ਼ੀ ਕੀਤੀ। ਛੋਟੇ ਛੋਟੇ ਬੱਚਿਆਂ ਨੂੰ ਸਟੋਪਾਂ ਤੇ ਰੱਖ ਕੇ ਜਾਲ ਦਿੱਤਾ ਤੇ ਗਲਾਂ ਵਿੱਚ ਟਾਇਰ ਪਾਏ, ਸਾਡੀਆਂ ਬੀਬੀਆਂ ਭੈਣਾਂ ਦੇ ਰੇਪ ਕੀਤੇ ਤੇ ਵਿਧਵਾ ਕਲੋਨੀ ਬਣਾ ਦਿੱਤੀ। ਸਾਡੇ ਸਿੱਖਾਂ ਨਾਲ ਇੰਨਾ ਧੱਕਾ ਕੀਤਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਅਲੱਗ ਕੀਤਾ, ਸਾਡੀ ਇੱਕ ਹੋਂਦ ਅਲੱਗ ਕੀਤੀ, ਜਨੇਊ ਤੋਂ ਮਨਾ ਕੀਤਾ ਕਿ ਤੁਸੀਂ ਇੱਕ ਵੱਖਰੀ ਕੌਮ ਹੋ। ਅੱਛਾ, ਤੁਸੀਂ ਕਦੇ ਉਹ ਕਹਿ ਰਹੇ ਆ ਇੰਡੀਅਨ ਕਨਸਟੀਟਿਊਸ਼ਨ ਕਹਿ ਰਹੀ ਆ ਤੁਸੀਂ ਹਿੱਸਾ ਆ, ਤੁਸੀਂ ਹਿੰਦੂ ਧਰਮ ਦਾ, ਤੁਸੀਂ ਕਹਿ ਰਹੇ ਨਹੀਂ ਸੀ ਹਿੱਸਾ ਨਹੀਂ ਹੋਏਗਾ। ਜਿਹੜਾ ਉਹਨਾਂ ਦਾ ਸੰਵਿਧਾਨ ਹੈ 25-20 ਧਾਰਾ, ਉਹਦੇ ਵਿੱਚ ਉਹ ਲਿਖ ਰਹੇ ਆ ਵੀ ਸਿੱਖ ਹਿੰਦੂਆਂ ਦਾ ਹਿੱਸਾ ਹੈ, ਕੇਸਾਧਾਰੀ ਹਿੰਦੂ ਹੈ, ਪਰ ਉਹ ਨਹੀਂ ਹੈ, ਕਿਉਂਕਿ ਸਾਡੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਅਲੱਗ ਕਰਤਾ, ਫਿਰ ਆਪਾਂ ਕਿੱਦਾਂ ਉਹਨਾਂ ਦਾ ਹਿੱਸਾ ਹੋ ਗਏ? ਜੀ ਹਾਂ, ਤੇ ਗੁਰੂ ਸਾਹਿਬ ਨੇ ਤਾਂ ਅਲੱਗ ਪੰਥ ਚਲਾਇਆ ਨਾ, ਉਹਦੇ ਕਰਕੇ ਜਿਹੜਾ ਇਹ ਸਾਡੇ ਪਰ ਥੋਪ ਰਹੇ ਨਾ ਸੰਵਿਧਾਨ, ਆਪਾਂ ਤਾਂ ਮੰਨਦੇ ਨਹੀਂ ਉਹਨਾਂ ਦੇ ਸੰਵਿਧਾਨ ਨੂੰ, ਕਦੇ ਵੀ ਨਹੀਂ ਮੰਨਦੇ। ਆਪਾਂ ਤਾਂ ਅਪੋਜ਼ ਕਰਦੇ ਆ ਬੇਸਿਕਲੀ, ਆਪਾਂ ਤਾਂ ਆਪਣੀ ਸਿੱਖੀ ਸਿਧਾਂਤਾਂ ਨੂੰ ਮੰਨਦੇ ਆ, ਧੱਕਾ ਕਰਦੇ ਆ। ਤੇ ਇੰਨਾ ਧੱਕਾ ਜ਼ਿਆਦੇ ਹੋ ਰਿਹਾ, ਗੁਲਾਮੀ ਦਾ ਅਹਿਸਾਸ, ਸਾਰਾ ਕੁਝ ਹੋਇਆ
ਹਜੇ ਵੀ ਕਈ ਜਾਂਦੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਈ ਜਾਂਦੇ। ਸਾਨੂੰ ਤਾਂ ਹੋ ਗਿਆ, ਅਸੀਂ ਤਾਂ ਇਸ ਲੀਹ ਪਰ ਤੁਰ ਪਏ। ਜੇ ਤੁਸੀਂ ਕੁੱਟ ਖਾਣੀ ਹੈ ਤਾਂ ਖਾਈ ਜਾਓ, ਪਰ ਅਸੀਂ ਨਹੀਂ ਖਾਣੀ। ਤੁਹਾਨੂੰ ਲੱਗਦਾ ਇੱਥੇ ਅੱਜ ਕਿੰਨੇ ਸਿੰਘ ਆਏ ਆ ਤੇ ਬੀਬੀਆਂ ਆਏ ਆ, ਇਹ ਕੱਲ ਨੂੰ ਕਹਿ ਦੇਣ ਹਨਾ ਇੱਕ ਕਿਸਮ ਦੀ ਸ਼ਹੀਦੀ ਪਾਉਣ ਦਾ ਟਾਈਮ ਆ ਗਿਆ ਖਾਲਿਸਤਾਨ ਵਾਸਤੇ, ਇਹ ਰਾਜੀ ਹੋਣ ਦੇ ਸ਼ਹੀਦੀਆਂ ਪਾਉਣ ਨੂੰ? ਹਾਂਜੀ ਪੱਕਾ ਜੀ, ਇਹ ਰਾਜੀ ਹੋਣਗੇ, ਕਿਉਂਕਿ ਸਾਡੀ ਹੋਂਦ ਦਾ ਸਵਾਲ ਹੈ। ਜੇ ਅੱਜ ਨਾ ਅਸੀਂ ਤੁਰੇ ਇਸ ਰਸਤੇ ਤੇ ਤਾਂ ਸਾਡੀਆਂ ਜਿੱਦਾਂ ਕਹਿ ਲਓ ਕਿ ਨਸਲਾਂ ਖਰਾਬ ਹੋ ਜੂਗੀਆਂ। ਪਰ ਇਹ ਵੀ ਕਹਿੰਦੇ ਆ ਤੁਸੀਂ ਬਾਹਰ ਦੇ ਮੁਲਕਾਂ ਵਿੱਚ ਰਹਿੰਦੇ ਆ, ਤੁਸੀਂ ਖਾਲਿਸਤਾਨ ਬਣ ਗਿਆ, ਪੰਜਾਬ ਅਲੱਗ ਹੋ ਗਿਆ ਇੰਡੀਆ ਤੋਂ, ਤੁਸੀਂ ਉੱਥੇ ਵਾਪਸ ਤਾਂ ਜਾਣਾ ਨਹੀਂ ਹੈਗਾ ਰਹਿਣ, ਜਾਓਗੇ ਵਾਪਸ? ਜ਼ਰੂਰ ਜਾਵਾਂਗੇ, ਆਪਣੇ ਰਾਜ ਵਿੱਚ ਸਾਰੇ ਹੀ ਜਾਂਦੇ ਹੁੰਦੇ। ਹੁਣ ਉੱਤੋਂ ਪੰਜਾਬ ਤੋਂ ਕਿਉਂ ਬਾਹਰ ਆ ਰਹੇ ਆ? ਤਾਂ ਹੀ ਆ ਰਹੇ, ਗੁਲਾਮ ਹੈ ਅਸੀਂ। ਜਦੋਂ ਰਾਜ ਆ ਗਿਆ ਤੁਹਾਨੂੰ ਲੱਗਦਾ ਕਿ ਬਾਹਰ ਕਿੰਨੇ ਵੀ ਸਿੱਖ ਆਏ ਆ ਕਾਫੀ ਗਿਣਤੀ ਵਿੱਚ ਵਾਪਸ ਜਾਉਂਦੇ? ਸਾਰੇ ਜਾਣਗੇ, ਸਾਰੇ ਰਹਿਣ ਵਾਸਤੇ। ਹਾਂ ਸਾਰੇ ਜਾਣਗੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੇਖ ਲਓ, ਜਦੋਂ ਸਾਰੇ ਸੁਖੀ ਸੀ ਉੱਥੇ, ਸਾਰੇ ਉੱਥੇ ਸੀ। ਇੱਥੇ ਗੋਰੇ ਵੀ ਉੱਥੇ ਨੌਕਰੀ ਕਰਨ ਜਾਂਦੇ ਸੀ। ਉਹ ਸਾਡੀ ਕਰੰਸੀ ਇੰਨੀ ਉੱਪਰ ਸੀ ਤੇ ਕੋਈ ਵੀ ਇਦਾਂ ਦਾ ਜੇਲ੍ਹ ਨਹੀਂ ਸੀ ਸਿੱਖ ਰਾਜ ਵਿੱਚ। ਤੇ ਇਹ ਵੀ ਏਦਾਂ ਹੋ, ਖਾਲਿਸਤਾਨ ਦਾ ਮਤਲਬ ਇਹ ਹੈ। ਤੇ ਉਹਨੀ ਨੈਰੇਟਿਵ ਫੈਲਾਇਆ ਖਾਲਿਸਤਾਨ ਇੱਕ ਅੱਤਵਾਦੀ ਹੈ। ਯਾਰ ਕਿਹੜਾ ਅੱਤਵਾਦ ਹੈ? ਅਸੀਂ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ। ਅੱਜ ਸਾਡੀ ਕੰਪੇਨ ਜਾਣੀ ਕਿ ਇੰਨੇ ਉੱਪਰਲੇ ਲੈਵਲ ਤੇ ਚੱਲ ਗਈ, ਪੰਨੂ ਸਾਹਿਬ ਨੇ ਲਿਆ ਕੇ ਖੜਾ ਕਰਦਾ। ਜਿਹੜਾ ਵੈਸਟਰਨ ਮੀਡੀਆ ਉਹ ਸਾਰੀ ਤੁਹਾਡੀ ਗੱਲ ਕਰ ਰਿਹਾ, ਕਿਉਂਕਿ ਪੰਜਾਬ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ। ਉੱਧਰ ਤਾਂ ਬੈਨ ਕੀਤੇ, ਉੱਧਰ ਤਾਂ ਦਿਖਾਉਂਦੇ ਹੀ ਨਹੀਂ ਖਬਰਾਂ। ਇੱਥੇ ਆ ਕੇ ਜਿੱਦਾਂ ਹੁਣ ਅਸੀਂ ਵੀ ਉੱਥੋਂ ਆਏ ਆ, ਉਹਦੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਜੀ, ਉਹਦੇ ਮੀਡੀਆ ਸੈਂਸਰ ਕੀਤਾ ਹੋਇਆ, ਉੱਥੇ ਕੁਝ ਵੀ ਨਹੀਂ ਪਤਾ ਲੱਗਦਾ। ਅਸੀਂ ਵੀ ਉੱਥੇ ਆਏ, ਇੱਕ ਗੁਲਾਮੀ ਚੋਂ ਆਏ, ਗੁਲਾਮੀ ਭੋਗ ਕੇ ਆਏ। ਇਹ ਕਿਸਮ ਦੀ ਗੁਲਾਮੀ ਹੈ ਕਿ ਤੁਹਾਨੂੰ ਕੁਝ ਪਤਾ ਨਹੀਂ ਲੱਗਦਾ ਬਾਹਰ ਦੇ ਦੇਸ਼ਾਂ ਵਿੱਚ ਕੀ ਹੋ ਰਿਹਾ। ਹੁਣ ਬਾਹਰ ਆ ਕੇ ਆਪਾਂ ਗੱਲ ਸਾਰੀ ਪਤਾ ਲੱਗਦੀ ਹੈ ਤੇ ਕੀ ਹੋਇਆ ਕੀ ਨਹੀਂ। ਉਹਨਾਂ ਨੂੰ ਤਾਂ ਕੱਖ ਵੀ ਨਹੀਂ ਪਤਾ ਲੱਗਦਾ। ਉਹ ਕਹਿੰਦੇ ਤੁਸੀਂ ਬਾਹਰ ਜਾ ਕੇ ਖਾਲਿਸਤਾਨ ਮੰਗਦੇ। ਇੱਥੋਂ ਹੀ ਗੱਲ ਜਿਹੜੀ ਆਜ਼ਾਦੀ ਦੀ ਹੁੰਦੀ ਉਹ ਬਾਹਰੋਂ ਰਹਿ ਕੇ ਹੀ ਚੱਲਦੀ ਹੁੰਦੀ ਜੀ। ਜਦੋਂ ਇੰਡੀਆ ਨੇ ਵੀ ਆਜ਼ਾਦੀ ਲੈਣੀ ਸੀ, ਉਹ ਵੀ ਬਾਹਰੋਂ ਆ ਕੇ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਸੀ। ਕਿਉਂਕਿ ਜੇ ਉੱਥੇ ਜਾ ਕੇ ਆਪਾਂ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਨੂੰ ਚੱਕ ਲੈਣਾ, ਅੰਦਰ ਪਾ ਲੈਣਾ ਜੇਲ੍ਹ 'ਚ, ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਬਾਹਰ ਨਿਕਲ ਕੇ ਹੀ ਆਜ਼ਾਦੀ ਮਿਲਣੀ, ਕਿਉਂਕਿ ਆਪਾਂ ਉੱਥੇ ਸੇਫ ਨਹੀਂ ਹੈ। ਜੇ ਗੱਲ ਵੀ ਕਰਾਂ ਤਾਂ ਐਜੂਕੇਸ਼ਨ ਨਹੀਂ ਹੋਣੀ ਉੱਥੇ। ਤੁਸੀਂ ਵੀਰ ਤੋਂ ਸੁਣ ਲਿਆ, ਆਜ਼ਾਦੀ ਲੈਣੀ ਆ ਸਿੱਖਾਂ ਨੇ, ਇਹਨਾਂ ਨੇ ਤਾਂ ਡਟ ਕੇ ਕਹਿਤਾ, ਇਹਨਾਂ ਨੇ ਇੱਥੇ ਸਟੈਂਡ ਲੈ ਲਿਆ। ਅੱਜ ਖਾਲਿਸਤਾਨ ਦਾ ਝੰਡਾ ਚੱਕਿਆ ਹੋਇਆ, ਕਹਿੰਦੇ ਖਾਲਿਸਤਾਨ ਤੋਂ ਬਿਨਾ ਹੋਰ ਕੋਈ ਇਹਨਾਂ ਦਾ ਹੋਰ ਕੋਈ ਰੀਜ਼ਨ ਨਹੀਂ ਹੈਗਾ, ਹੋਰ ਕੋਈ ਦੇਸ਼ ਦਾ। ਥੈਂਕ ਯੂ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ ਗਿਆ ਜੀ, ਉਧਰ ਗਿਆ ਸ਼ੀਸ਼ੇ ਦੇ ਫੇਰ ਟੁੱਟੇ ਆ ਸਾਈਡ ਵਾਲੇ। ਇਹ ਭਲੇਖੇ ਮਨਾਂ ਵਿੱਚ ਲੋਕ ਕਰਦੇ, ਇਹ ਭਲੇਖੇ ਸਾਨੂੰ ਖਤਮ ਕਰਦੇ ਠੀਕ ਆ, ਵਧੀਆ ਠੀਕ ਆ। ਕਿੱਥੇ ਚਲਾ ਗਿਆ ਤੂੰ? ਹੈ ਤੇਰਾ ਹੀ ਕਿੱਥੇ ਚਲਾ ਗਿਆ? ਮੈਂ ਆਉਂਦਾ ਰਹਿੰਦਾ, ਮੈਂ ਤਾਂ ਆਉਂਦਾ ਆ। ਕਿੱਥੇ ਦੇਖਿਆ ਨਹੀਂ ਕਿ ਤੈਨੂੰ ਤੂੰ ਫੋਨ ਨਹੀਂ ਕਰਦੇ ਹੈਗੇ ਉਹਦੇ ਕਰਕੇ? ਫੋਨ ਕਰਦੇ ਤੂੰ ਚੁੱਕਦਾ ਹੀ ਨਹੀਂ। ਇਹਨਾਂ ਦਾ ਪਤਾ ਪੱਟੇ We want global awareness of the Sikh genocide. And one thing people need to realize that what happened in 84 is not an isolated issue. This has been a part of a planned agenda of the Indian regime from day one. So what was it that happened in 84? Are we talking about the attack on the Golden Temple where thousands of Sikhs were killed? Or are we talking about the thousands of Sikhs that were pulled out of their houses and tires were put over their necks and their heads, and then they were lit on fire? Is that what we're talking about? So which two incidents are you talking about? What we are talking about is the collective. Instead of just one incident, we need to understand there has been a plan to eradicate the Sikh people completely, and we can't see these as isolated events. So when was this plan? When was this plan arranged? When was it implemented? So what we need to see that this idea of Hindu nation
this idea of a Hindu state or Hindustan can be only realized through the blood of the Sikh people. So who's calling for a Hindu state? Who is it that's calling for a Hindu state? So the Hindu state has been part of the plan of the Sangh Parivar. So Sangh Parivar, the Rashtriya Swayamsevak Sangh, the RSS, is one of the biggest established powers in that region since that so-called country came into being. Prime ministers to home ministers to intelligence chief to military chief. So is it a terrorist organization? It is a terrorist. It is a, Are they operating in the UK? yes. I think we are here to make another declaration today that the assassination of Avatar Singh Khanda, the person who's directly responsible for it is the Indian High Commissioner. Okay. Yeah, Mr. Dora Swami is directly responsible for the assassination of Avatar Singh Khanda. So the UK Indian High Commissioner is responsible for the death of Avatar Singh Khanda, who was a Sikh activist from the Midlands. Yes. And when did was it last year that he was... He was assassinated. Okay. So we want to make it clear to the world that the assassination of Avatar Singh Khanda, as more and more proofs are coming out in the cases, the Niger case and the case against Nikhil Gupta in America, it is becoming very, very clear that Avatar Singh Khanda's assassination was arranged by one person, and that is the Indian High Commissioner of London, Mr. Dora Swami. So just to make it clear, there's been several assassinations in America and Canada, and the governments have come forward. They've stated what they've got as evidence, and they're holding it against the Home Minister Amit Shah and Modi and his government. They're saying that they're responsible for these killings. They sent out hitmen from the Indian continent to America, Canada, the UK, and they carried out these assassinations or attempts. Now, what has the British government done in response to that? So the investigation of Avatar Singh Khanda has been ongoing, as we are all aware. So what has happened is, now that the current evidence in the case of Nikhil Gupta has been singing like a canary, and the majority of the information which is being collected from Nikhil Gupta and now from other resources are painting a very clear picture, and that picture is very clear that Dora Swami is directly responsible for the assassination of Avatar Singh Khanda. So what do you think these Sikhs that have gathered here today, and the larger Sikh community in the UK, what is it they want from the UK government? Do they feel unsafe in this country as they do in Canada and America, where the assassinations have taken place? I think safety is a great concern to every Sikh activist, and you need to understand the Indian regime sees Sikhs as a hurdle to their so-called Hindu nation. And keeping that in mind, our activism needs to be very clear that we need to go and make it clear to the world that the assassination of the Sikh activists is being directly run by the Indian government, and the main perpetrators which have come through is Amit Shah and Modi, and alongside with them the Indian High Commissions have been used as a Terror hubs to launch these assassination plots. So what you're saying is that the building that we're standing outside today in London is being used by a terrorist organisation who are running it like a camp, where they're gathering intelligence from the UK and they're using it against the British citizens. They're sending Hindu terrorists to commit murder. Okay. And that is have to be absolutely clear. Obviously, we've understood that from the American government, the Canadian government. Trudeau himself, the Prime Minister, has come forward and he has stated that, and so has the FBI and the American intelligence offices. They've come forward, they've said what their findings are, and what you're suggesting is that the British government needs to come forward and act on this terrorism. British government has made it clear to the Indian government to completely collaborate with Canada on the current case, and they have made no doubts in it. They have made it absolutely clear that India must get all the information it knows about the case out in the open and share it with Canada. You've mentioned the High Commissioner, who is an operative of the Indian Terror Hub. Are there any other individuals who you can name? I think the list is, as the cases go on, there is a huge list coming. So what you're saying is that the British MI5 and the British intelligence... The security services are aware of all the agents, all the people who are providing them information,
They are aware of everything. Sooner or later, There will be arrests. there would be multiple arrests. I can tell you one thing, there are going to be multiple arrests, businesses are going to be seized, bank accounts are going to be seized. A lot of people who claim X, Y, and Z are going to find the rough end of the stick when the truth from Nikhil Gupta and the other terrorists which have been caught in these cases. So today you've gathered here. I see that the India flag is on the floor. You know, you guys are stepping on it. Are you guys asking for your own country? Is this what this fight's about? I think India as an experiment has failed, has no future. India as an experiment only furthers the goal of Hindutva and Hindu. There's many critics that say that Khalistan isn't the solution. Khalistan isn't, you know, it's not going to The be. format set up by United Nations is very clear. There is only one answer to genocide, and that is right to self-determination. This idea that somebody commits a genocide and you offer justice, that is not accepted in international community. International community is absolutely clear. Fundamental human rights are absolutely clear. So, but answer to genocide is right to self-determination, and that is Khalistan. So how are you guys going to practice that though, right? Is that through the Sikh referendum, the voting system? The referendum is setting up the precedent. We are willing to be part of a diplomatic process where people of Khalistan and its various states will be given the right to have their say, but the Indian fascist regime does not want the people of that region to have their say. And if the Indian government doesn't agree on a vote, right, the right to their citizens voting for a Khalistan, a free Punjab, what other way? Not only Punjab, but the gathering states as well. There's a whole map which has been issued. But you know what it is? As the international pressure is being built up, it is not going to be only up to India. International forces will decide the future of India. Just like an experiment which came into being in 1947, that experiment has failed. And there is a realization under Modi's regime, especially under current Modi and his group, that this experiment can never succeed. It has no future. And there are many Hindu factions in the UK that have been preaching that the Sikhs are Hindus. And what's your thoughts on that? Because that's actually become a bit of a thing on viral. It's become viral on Instagram and TikTok and YouTube. This is hate. This is hate speech, and there are laws in Britain which are specially designed to deal with this kind of hate speech. So if someone comes along and calls yourself or me a Hindu, that comes under, you know, there is a legal setup which is here in the UK which protects that. It's just the organizations in the UK have to take that to the front, because calling us Hindu is hate speech and is a form of racism, and it needs to be challenged. and I see that there's a poster and there's some flag cards of Indira Gandhi being shot by two Sikhs. Could you fill us in about this? Because on the 31st of October, I believe, Indira Gandhi was assassinated. Now, what's your thoughts about this? I mean, the two Sikhs that are killing her, what's your thoughts on that? I think it's just part of the natural process. So, United Nations gives you a right to self-defense. It is a fundamental human right. When you're faced by genocide, people must remember there is a fundamental human right to defend yourself. And that act is an act of self-defense. Are they considered martyrs and heroes for the Sikh community? Yes. They are people who brought a tyrant to justice. Thank you so much, Gurcharan Singh. ਆ ਬੈਨਰ ਤੁਸੀਂ ਚੱਕਿਆ ਹੋਇਆ ਫੇਸ ਆਫ ਹਿੰਦੂ ਠਹਿਰਾ ਵਾਂਟਡ ਹੈ ਨਾ, ਇਹਦੇ ਤੇ ਚਾਰ ਚਿਹਰੇ ਆ, ਇੱਕ ਤਾਂ ਜੈ ਸ਼ੰਕਰ ਦਾ ਆ, ਇੱਕ ਸ਼ਾਹ ਅਮਿਤ ਸ਼ਾਹ ਦਾ ਆ, ਇੱਕ ਮੋਦੀ ਦਾ, ਇੱਕ ਦੋਵਲ ਦਾ ਆ। ਇਹ ਕਿਉਂ ਤੁਸੀਂ ਇਹ ਬੈਨਰ ਚੱਕਿਆ ਹੋਇਆ ਅੱਜ? ਕਿਉਂਕਿ ਇਹ ਕਾਤਲ ਨੇ ਸਾਰੇ, ਇਹ ਸਾਰੇ ਕਾਤਲ ਹੈਗੇ। ਸਿੱਖਾਂ ਦੇ ਕਾਤਲ ਹੈ ਇਹ? ਸਿੱਖਾਂ ਦੇ ਕਾਤਲ ਨੇ। ਇਹਨਾਂ ਨਾਲ ਕੀ ਹੋਣਾ ਚਾਹੀਦਾ ਆ? ਇਹਨਾਂ ਦਾ ਬਸ ਮੈਂ ਤਾਂ ਇਹੀ ਕਹਾਂਗਾ, ਜਹਾਨ ਤੋਂ ਵੱਡੀ ਗੱਲ ਕਿ ਸਾਰੇ ਜਹਾਨ ਨਾਲ ਹਿੰਦੁਸਤਾਨ ਗੰਦਾ। ਹਿੰਦੁਸਤਾਨ ਗੰਦਾ। ਨਾਲੇ ਆਪਣੇ ਤੇ ਕਾਫੀ ਸਿੰਘ ਕਹਿੰਦੇ ਆ ਇਹਨਾਂ ਦਾ ਉਹੀ ਹਾਲ ਹੋਣਾ ਕਿ ਇੰਦਰਾ ਦਾ ਹੋਇਆ ਸੀ, ਤੁਹਾਡੀ ਵੀ ਇਹੀ ਵਿਚਾਰ ਆ? ਗੱਲ ਮਾਰਨ ਦੀ ਗੱਲ ਨਹੀਂ ਹੈਗੀ, ਗੱਲ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਨੂੰ ਅਰੈਸਟ ਕੀਤਾ ਜਾਵੇ ਫੋਰਨ ਗਵਰਨਮੈਂਟਸ ਵੱਲੋਂ, ਯੂਨਾਈਟਿਡ ਨੇਸ਼ਨਸ ਵੱਲੋਂ, ਨਾ ਇਹਨਾਂ ਨੂੰ ਐਕਸਟ੍ਰਾਡਾਈਟ ਕੀਤਾ ਜਾਵੇ ਇੰਡੀਆ ਵੱਲੋਂ? ਜ਼ਰੂਰ ਡੈਫੀਨਿਟਲੀ ਜੋ ਇਹਨਾਂ ਨੇ ਕੀਤਾ
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਨਾਲੇ ਕਿਹੜੇ ਸਿੱਖ ਆ ਉਹ ਕੀ ਇੰਡੀਆ ਵਿੱਚ ਰਹਿਣਾ ਚਾਹੁੰਦੇ ਆ ਤਾਂ ਆਜ਼ਾਦ ਹੋਣਾ ਚਾਹੁੰਦੇ ਆ? ਅਸੀਂ ਇੰਡੀਆ ਦਾ ਕਦੀ ਨਾਮ ਨਹੀਂ ਲੈਣਾ ਚਾਹੁੰਦੇ, ਅਸੀਂ ਆਪਣੇ ਖਾਲਿਸਤਾਨ 'ਚ ਰਹਿਣਾ ਚਾਹੁੰਦੇ ਹਾਂ, ਆਪਣਾ ਦੇਸ਼ ਲੈਣਾ ਚਾਹੁੰਦੇ ਹਾਂ। ਉਹ ਲੋਕ ਕਹਿੰਦੇ ਆ ਅਗਰ ਇਹ ਹਿੰਦੂ ਨਾਲੇ ਸਿੱਖ ਹੋ ਤਾਂ ਭਰਾ ਭਰਾ ਆ, ਇਹਦੇ ਵਿੱਚ ਕੋਈ ਸੱਚਾਈ ਹੈਗੀ ਆ? ਕੋਈ ਸੱਚਾਈ ਨਹੀਂ ਹੈਗੀ। ਮੈਂ ਨਹੀਂ ਕਹਿੰਦਾ ਕਿ ਸਾਨੂੰ ਚਾਹੀਦਾ, ਬਸ ਸਿੱਧੀ ਗੱਲ ਹੈ, ਸਾਨੂੰ ਸਾਡਾ ਆਪਣਾ ਪੰਜਾਬ ਚਾਹੀਦਾ। ਪੰਜਾਬ ਵਿੱਚ ਕਿਹੜੇ ਹਿੰਦੂ ਰਹਿੰਦੇ ਆ ਉਹਨਾਂ ਨੂੰ ਸਿੱਖ ਫੇਰ ਵੀ ਰੱਖੂਗੇ? ਜੀ ਸਦਕੇ ਉਹ ਸਾਡੀਆਂ ਕੋਈ ਤਾੜੀਆਂ ਨਾਲ ਦੁਸ਼ਮਣੀ ਨਹੀਂ ਹੈਗੀ। ਸਾਡੇ ਗੁਰੂ ਨੇ ਵੀ ਲੁਕਤ ਕੀਤੀ ਇਹਨਾਂ ਦੀ ਜੀ। ਤੇ ਅਸੀਂ ਬੈਠ ਨਹੀਂ ਬਣਨਾ ਲੈ ਕੇ। ਅੱਛਾ, ਕੋਈ ਨਫ਼ਰਤ ਨਹੀਂ ਹੈਗੀ, ਬਸ ਇਹੀ ਆ ਤੁਸੀਂ ਆਪ ਦਾ ਘਰ ਚਾਹੁੰਦੇ ਆ? ਆਪਣਾ ਘਰ ਤੇ ਹਨ, ਆਪਣਾ ਸਾਡਾ ਘਰ ਹੋਣਾ ਚਾਹੀਦਾ। ਕਿ ਲੋਕੀ ਕਹਿੰਦੇ ਨੇ, ਸਾਨੂੰ ਪੁੱਛਦੇ ਨੇ ਤੁਸੀਂ ਤੁਹਾਡਾ ਘਰ ਕਿਹੜਾ ਹੈ, ਤੁਸੀਂ ਸਿੰਘ ਹੈਗੇ ਹੋ, ਪਰ ਤੁਹਾਡਾ ਘਰ ਕਿੱਥੇ ਵੇ? ਫਿਰ ਸਾਨੂੰ ਦੱਸਣਾ ਪਏਗਾ ਕਿ ਹੁਣ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਇੰਡੀਅਨ ਨਹੀਂ ਹੈਗੇ, ਅਸੀਂ ਹੈਗੇ ਖਾਲਿਸਤਾਨੀ ਤੇ ਖਾਲਿਸਤਾਨ ਨਾਲ ਰਵਾਂਗੇ। ਥੈਂਕ ਯੂ।